जस्टिस देख रहे तुसी, मैं केपी सिंह तुहाडा स्वागत करदा। नागरिकता सोध बिल तो बाद नागरिकता कानून तक का सफर जिहड़ा वो तैयार हो चुकिया, पूरा हो चुकिया, राष्ट्रपति की मोहर लग चुकी है। ये हुंदा भारत का राजपत्र, जिस तों बाद पता लगता कि ये जिहड़ा कानून दी शकल लै चुकिया। पर इस दे बावजूद सियासी घमसान जारी हैगा। पछमी बंगाल, केरला ते पंजाब सरकार ने कहता कि नागरिकता कानून असी लागू नहीं करांगे। ये सवाल विच किन्ना दम हैगा, इस नूं समझना बहुत जरूरी हैगा कि यह विरोध किया जा सकता, जिस विरोध दा जिहड़ा जरिया हैगा सिर्फ सियासी बयानबाजी तक सीमित नहीं हैगा। बहुत सारे इहो जिहे सवाल हैगे आ, सड़क ते भी मुजाहरे हो रहे हैं। तो कैप्टन अमरिंदर सिंह दा जिहड़ा बयान आया हैगा, उस ते कैप्टन अमरिंदर सिंह दे विरोधी आ जिहड़े, उह सरगर्म हो गया, कांग्रेस दे विरोधी सरगर्म हो गया। साडा सवाल इक्को होवेगा, नागरिकता कानून ते कलेश क्यों? अभी बहस क्यों कर रहे हैं टू द पॉइंट वे, तुम पॉइंट टू पॉइंट दस दिए। नागरिकता सोध बिल तो कानून बन तक नहीं रुकया घमसान, सड़क के मुजाहरों तो सियासी गलियारों तक बयानबाजी हो रही है। सुप्रीम कोर्ट में नागरिकता कानून में चुनौती देने लिए 11 पटीशन हूँ तक पै चुकी है, जी साढ़े को जानकारी है, ज़्यादा हो गई हूँ तो कुछ कह नहीं सकते। पछमी बंगाल, केरल सने पंजाब सरकार ने भी ऐलान कर दिता है नहीं करांगे लागू कानून। पंजाब के भी पंजाब सरकार ने कह दिता, पछमी बंगाल केरला पहला कह चुके हैं। नागरिकता कानून के कैप्टन की नाँ पर विरोधियों ने मोर्चा खोल लिया। विरोधियों ने यह भी कहा कि कैप्टन के बयान में सिख भाईचारे नुकसान होगा। पंजाब च रहिंदे अफगानी सिखां दे चेहरियां ते भी निराशा छाई है। नागरिकता कानून ते विदेशों तो भी सामने आ रहे हैं प्रतिक्रम। हालांकि जिहड़े शरणार्थी जिन्हों इस जरिए नागरिकता मिलनी हैगी है, वह खुश भी नज़र आ रहे हैं। उन्होंने भंगड़े भी पाए हैगे, उन्होंने पटाके भी चलाए हैगे। सवाल यह है, भंगड़े पाने चाहिए, पटाके चलाने चाहिए? जे पटाके चलाने चाहिए, भंगड़े पाने चाहिए, क्यों पाने चाहिए? बहुत सारे सवाल है, पर सवाल एक पूछा जाएगा इस डिबेट के, वड्डा सवाल यह पूछा जाएगा, केंद्र सरकार के नागरिकता कानून ते सूबा सरकार की नाँ विच किन्ना दम है? इस सवाल पर बहस करांगे। पैनल साडा मौजूद हैगा, उहनां तुहाडा तारफ करा रहे हैं, प्रोफेसर मनजीत सिंह पोलिटिकल एनालिस्ट तौर पर विचरदे ने। प्रोफेसर मनजीत सिंह, तुहाडा बहुत स्वागत है। एस एम एस संधु साहब कांग्रेस के बुलारे ने, सुरेंद्र मोहन सिंह इहनां दा पूरा नाम हैगा, तो इनफोटेक के चेयरमैन भी ने। संधु साहब तुहाडा बहुत स्वागत है। अर्शदीप सिंह कलेर कांग्रेस के बुलारे है, संधु कलेर साहब तुहाडा बहुत स्वागत है। नील खरक आम आदमी पार्टी बुलारे, नील खरक साहब तुहाडा बहुत स्वागत है। सब तो पहला सवाल संधु साहब तुहानूं करना चाहूँगा, संधु साहब कैप्टन अमरिंदर सिंह का यह बयान सिर्फ एक सियासी ड्रामा है जां इस बयान में कोई दम है? कांग्रेस का की प्रतिक्रम है? देखो जी, कैप्टन साहब की सियासत जिहड़ी आ हमेशा पंजाब के हक में होंदी है। जिहड़ा उन्होंने बयान दिता है उहदे विच उन्हां दा दम भी है, उन्हां दी जिहड़ी मानसिक है जिहड़ा उहदी सोच है वह भी सामने आ रही है। और ये जिहड़ा सोध वाला बिल जिहड़ा इन्होंने उत्थे लिआंदा अपना बीजेपी गवर्नमेंट ने सेंटर दे विच, इहदे मगर साजिश है जिहड़ी के पंजाब सूबे नूं मंजूर नहीं है, वैसे सारे हिंदुस्तान नूं मंजूर नहीं है। लीगली तुसीं किवें एड्रेस करोगे? लीगली तो गल के पी जी ए है, जदों टू थर्ड मजॉरिटी साढ़े को हैगी आ तो फिर असीं इहनूं नहीं लागू कर होण देवांगे। बाकी गल्लां बाद दीआं ने, बाद की होना? तुसीं तां पहलां बड़े कानूनां ते कहा सी इह लागू नहीं होंदा, उस तों बाद तुसीं लागू करवा लए? नहीं, उह देखो गल आपां अज गल कर रहे तुहाडी इस चैप्टर दी। नहीं, मैं उस तों बाद इदां ही हुंदा ना, पंज दिन बाद कहिंदे आ जी हां इदां दा करके असीं कर लांगे जी। नहीं जी, नहीं नहीं, दैट्स नॉट, बिकॉज़ कैप्टन साहब ते शक नहीं कीता जा सकदा जिहड़ी तुसीं इस बयान ते स्टैंड करोगे। बिल्कुल स्टैंड करांगे। क्लियर साहब, तुसीं क्यों विरोध कर रहे हो? ਤੁਸੀਂ ਤਾਂ ਘੱਟ ਗਿਣਤੀਆਂ ਦੇ ਰਾਖੇ ਆਪਦੇ ਆਪ ਨੂੰ ਕਹਿੰਦੇ ਸੀ, ਤੁਸੀਂ ਤਾਂ ਇਸ ਸੋਧ ਬਿੱਲ ਦੇ ਹੱਕ ਵਿੱਚ ਖੜੇ ਹੋ ਗਏ, ਕਾਨੂੰਨ ਤੁਸੀਂ ਬਣਵਾਤਾ, ਸੋਧ ਜਦ ਜਿਹੜੀ ਤੁਸੀਂ ਸੋਧ ਚਾਹੁੰਦੇ ਸੀ ਤੁਹਾਡੀ ਸੋਧ ਤਾਂ ਮੰਨੀ ਨਹੀਂ ਗਈ। ਕੇ ਪੀ ਜੀ, ਅਕਾਲੀ ਦਲ ਇਸ ਬਿੱਲ ਦਾ ਵਿਰੋਧ ਨਹੀਂ ਕਰ ਰਿਹਾ। ਅਕਾਲੀ ਦਲ ਇਹ ਗੱਲ ਕਹਿ ਰਿਹਾ ਹੈਗਾ ਕਿ ਇਹਦੇ ਵਿੱਚੋਂ ਕਿਸੇ ਵੀ ਭਾਈਚਾਰੇ ਨੂੰ ਐਕਸਕਲੂਡ ਨਹੀਂ ਕੀਤਾ ਜਾਣਾ ਚਾਹੀਦਾ। ਸੋ ਇਹ ਬਿੱਲ ਇਰਰਿਸਪੈਕਟਿਵ ਆਫ ਐਨੀ ਕਾਸਟ, ਕ੍ਰੀਡ, ਰਿਲੀਜਨ, ਉਹਦੇ ਉਸ ਤੋਂ ਅੱਡ ਕਰਕੇ ਇਹਨੂੰ ਦੇਖਿਆ ਜਾਣਾ ਚਾਹੀਦਾ। ਅਕਾਲੀ ਦਲ ਇਸ ਬਿੱਲ ਦਾ ਸਵਾਗਤ ਕਰਦਾ। ਕਲੀਅਰ ਸਾਹਿਬ, ਤੁਹਾਡੀ ਸੁਣੀ ਤਾਂ ਗਈ ਨਹੀਂ ਫਿਰ ਨਾ। ਦੇਖੋ ਕੇ ਪੀ ਜੀ, ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਠੀਕ ਹੈ, ਸਾਨੂੰ ਬੜਾ ਮਾਣ ਹੈ ਕਿ ਇਹਦੇ 'ਚ ਸਿੱਖ ਇਨਕਲੂਡਡ ਹੈ। ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਜਿਹੜਾ ਮੁਸਲਿਮ ਭਾਈਚਾਰਾ ਇਸ ਤੋਂ ਬਾਹਰ ਰੱਖਿਆ ਗਿਆ, ਅਕਾਲੀ ਦਲ ਫਿਰ ਦੁਬਾਰਾ ਇਹ ਗੱਲ ਕਹਿੰਦਾ ਕਿ ਇਰਰਿਸਪੈਕਟਿਵ ਆਫ ਰਿਲੀਜਨ ਸਾਰੇ ਬੰਦਿਆਂ ਨੂੰ ਇਹ 'ਚ ਸ਼ਾਮਿਲ ਹੋਣਾ ਚਾਹੀਦਾ, ਸਭ ਦੇ ਹੱਕ ਬਰਾਬਰ ਹੋਣੇ ਚਾਹੀਦੇ ਨੇ। ਸੁਣੀ ਨਹੀਂ ਗਈ ਇਹ ਤੁਹਾਡੀ ਗੱਲ, ਬਿਲਕੁਲ ਗਲਤ ਹੈ, ਮੈਂ ਇਸ 'ਤੇ ਨਹੀਂ ਸਹਿਮਤ ਹੈਗਾ। ਠੀਕ ਹੈ, ਅਸੀਂ ਇਹ ਗੱਲ ਜ਼ਰੂਰ ਮੰਨਦੇ ਹਾਂ ਕਿ ਇਹਦੇ 'ਚ ਥੋੜੀਆਂ ਸੋਧ ਹੋਣੀਆਂ ਚਾਹੀਦੀਆਂ। ਮੇਰੀ ਗੱਲ ਤੁਸੀਂ ਗਲਤ ਕਹਿ ਸਕਦੇ ਹੋ, ਪਰ ਬੀਜੇਪੀ ਨੇ ਤੁਹਾਡੀ ਗੱਲ ਨੂੰ ਗਲਤ ਕਹਿਤਾ? ਨਹੀਂ, ਬੀਜੇਪੀ ਨੇ ਸਾਡੀ ਕਿਸੇ ਗੱਲ ਨੂੰ ਗਲਤ ਨਹੀਂ ਕਿਹਾ। ਅਸੀਂ ਫਿਰ ਦੁਬਾਰਾ ਕਹਿੰਦੇ ਕਿ ਫਿਰ ਹਲੇ ਫਰਦਰ ਸੋਧ ਹੋਣਾ ਚਾਹੀਦਾ ਔਰ ਇਹਦੇ 'ਚ ਸਾਰੀਆਂ ਕਮਿਊਨਿਟੀਜ਼ ਨੂੰ ਸ਼ਾਮਿਲ ਕੀਤੇ ਜਾਣਾ ਚਾਹੀਦਾ। ਇਹ ਦੇਸ਼ ਨੂੰ ਵੰਡਣ ਵਾਲੀ ਸਿਆਸਤ ਤਾਂ ਨਹੀਂ ਹੋ ਰਹੀ? ਕਾਂਗਰਸ ਇਹ ਗੱਲ ਕਹਿ ਰਹੀ ਹੈ, ਅਕਾਲੀ ਦਲ ਦਾ ਸਟੈਂਡ? ਨਹੀਂ, ਦੇਸ਼ ਨੂੰ ਵੰਡਣ ਵਾਲੀ ਕੋਈ ਸਿਆਸਤ ਨਹੀਂ ਇਹਦੇ ਵਿੱਚ। ਮੈਂ ਪਰ ਫਿਰ ਦੁਬਾਰਾ ਇਸ ਚੀਜ਼ 'ਤੇ, ਅਕਾਲੀ ਦਲ ਆਪਣੇ ਸਟੈਂਡ 'ਤੇ ਬਿਲਕੁਲ ਸਪਸ਼ਟ ਹੈ। ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਖੁਦ ਇਹ ਗੱਲ ਕਨਵੇ ਕਰਤੀ ਹੈਗੀ ਹੈ ਕਿ ਕਿਸੇ ਵੀ ਧਰਮ ਦੇ ਆਧਾਰ 'ਤੇ ਇਹਦੀ ਕੋਈ ਡਿਵੀਜ਼ਨ ਨਹੀਂ ਹੋਣੀ ਚਾਹੀਦੀ। ਮੁਸਲਿਮ ਭਾਈਚਾਰੇ ਨੂੰ ਵੀ ਇਹਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਤਾਂ ਪਾਰਲੀਮੈਂਟ ਵਿੱਚ ਵੀ ਗੱਲ ਕਹੀ ਸੀਗੀ।
ठीक है, उन्होंने अपनी आवाज चकी है और मैनू मैनू पूरा पूरा यकीन है कि इहदे विच सोध की जाएगी और इहदे विच जिहड़ा एक दो रह गए ने उन्होंने भी इहदे विच शामिल किया जाएगा। नीरगर साहब, आम आदमी पार्टी कांग्रेस दे नाल खड़ी है, अकाली दल नाल खड़ी है? आम आदमी पार्टी ना कांग्रेस नाल खड़ी है ना अकाली दल नाल खड़ी है। आम आदमी पार्टी खड़ी है तो इस बिल दे विरोध च खड़ी है, क्योंकि भारत का जिहड़ा हैगा संविधान की जिहड़ी खूबसूरती हैगी है वह धर्म निरपेक्षता हैगी है, और ये जिहड़ा जिहड़ा बिल हैगा जिहड़ा यह जाने कि हिंदू राष्ट्रवाद वल जिहड़ा हैगा सानू धक रिहा हैगा, जिहड़ा कि बीजेपी का एक खतरनाक एजेंडा हैगा। असी इस करके जाने कि इसका विरोध करते हैं क्योंकि किसी नू भी जितों तक सिटीजनशिप का संबंध हैगा, सिटीजनशिप जिहड़ी हैगी है धार्मिक आधार पर नहीं हो सकती, ना तो असी किसी धार्मिक आधार पर कोई बेनीफिट दे सकते हैं, ना ही किसी धार्मिक आधार पर जिहड़ा हैगा उसका असी जाने कि उसनू वांझा कर सकते हैं। और अकाली दल जिहड़ा हैगा ये जिसनू तुसीं कहिंदे हो घट गिनतियां दा रखक, यह बेसिकली सो कॉल्ड रखक है। जेकर इन्होंने सचमुच इस तब्दीली चाहते थे तो उत्थे 45 अमेंडमेंट्स जिहड़ियां पेश होईयां सी, ठीक है ना, जवानी कलामी कुछ नहीं, वह कहड़ा 45 दी 45 अमेंडमेंट्स मनिया गई सारिया रिजैक्ट हो गई, कि इन्होंने कोई अमेंडमेंट उत्थे पेश की रिकॉर्ड दे विच तां उहदा कि हां अकाली दल सच्ची लगदा कि अकाली दल ने सिर्फ जवानी कलामी गल्लां बिल्कुल, अकाली दल ने पंजाब दे हितां नाल घट गिनतियां दे हितां नाल दगा कमा के सिर्फ अपनी भाईवाली दे सरकार दा जिहड़ा कि पक्ष पूरिया जिहड़ा कि एक खतरनाक है 99 सालां दा जिहड़ा ਸ਼ਾਨਮਤੀ ਇਤਿਹਾਸ ਸੀ ਅਕਾਲੀ ਦਲ ਦਾ ਉਸਨੂੰ ਵੱਟਾ ਲਾਇਆ ਇਹਨਾਂ ਨੇ। ਕਲੀਅਰ ਸਾਹਿਬ, ਤੁਸੀਂ ਜਵਾਨੀ ਕਲਾਮੀ ਗੱਲਾਂ ਕੀਤੀਆਂ, ਐਸਾ ਜਵਾਬ ਦੇ ਦਿਓ। ਇਹ ਮੈਨੂੰ ਪਤਾ ਨਹੀਂ ਨੀਲ ਗਰਗ ਸਾਹਿਬ ਕਿੱਥੋਂ ਬੋਲਦੇ ਜਵਾਨੀ ਕਲਾਮੀ ਗੱਲਾਂ, ਜਦੋਂ ਕੋਈ ਬੰਦਾ ਫਲੋਰ ਆਫ ਦੇ ਹਾਊਸ ਤੇ ਖੜਾ ਹੋ ਕੇ ਸਟੇਟਮੈਂਟ ਦੇ ਰਿਹਾ ਉਹ ਸਾਰਾ ਕੁਝ ਉੱਥੇ ਰਿਕਾਰਡ ਹੋ ਰਿਹਾ, ਕਿੱਥੋਂ ਨੀਲ ਗਰਗ ਸਾਹਿਬ ਕਹਿੰਦੇ ਕਿ ਜਵਾਨੀ ਕਲਾਮੀ ਗੱਲਾਂ ਨੇ? ਮੈਂ ਫਿਰ ਦੁਬਾਰਾ ਕਹਿੰਦਾ ਕਿ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ ਅਤੇ ਘੱਟ ਗਿਣਤੀਆਂ ਦਾ ਇੱਕ ਨੁਮਾਇੰਦਾ ਹੈਗਾ, ਸੋ ਅਕਾਲੀ ਦਲ ਆਪਣੇ ਸਟੈਂਡ 'ਤੇ ਬਿਲਕੁਲ ਸਪੱਸ਼ਟ ਹੈ, ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਪਣੇ ਸਟੈਂਡ 'ਤੇ ਬਿਲਕੁਲ ਸਪੱਸ਼ਟ ਨੇ, ਔਰ ਇਹ ਗੱਲਾਂ ਕਿੱਥੋਂ ਦੀਆਂ ਕਿੱਥੇ ਕਿ ਹਿੰਦੂ ਰਾਸ਼ਟਰਵਾਦ ਇਹਦੇ ਵਿੱਚ ਸਿਰਫ ਅਤੇ ਸਿਰਫ ਇਸ ਬਿੱਲ ਨਾਲ ਸਿੱਖਾਂ ਨੂੰ ਵੀ ਅਧਿਕਾਰ ਮਿਲੇ ਨੇ, ਹਿੰਦੂਆਂ ਨੂੰ ਵੀ ਅਧਿਕਾਰ ਮਿਲੇ ਨੇ, ਕ੍ਰਿਸਚਨਸ ਨੂੰ ਵੀ। ਅਗਰ ਮੈਂ ਫਿਰ ਦੁਬਾਰਾ ਇਸ ਗੱਲ ਕਹਿਣਾ ਕਿ ਇਸ 'ਚ ਮੁਸਲਿਮ ਭਾਈਚਾਰੇ ਨੂੰ ਵੀ ਬਾਹਰ ਨਹੀਂ ਰੱਖਿਆ ਜਾਣਾ ਚਾਹੀਦਾ ਸੀ, ਅਕਾਲੀ ਦਲ ਦਾ ਸਟੈਂਡ ਸਪੱਸ਼ਟ ਹੈ, ਅਕਾਲੀ ਦਲ ਅੱਗੇ ਵੀ ਇਹ ਆਵਾਜ਼ ਚੁੱਕਦਾ ਰਹੇਗਾ ਔਰ ਇਹਦੇ 'ਚ ਸੋਧ ਦੀ ਅਕਾਲੀ ਦਲ ਮੰਗ ਕਰਦਾ ਰਹੇਗਾ। ਨਹੀਂ ਤਾਂ ਕੀ ਹੁਣ ਜਿਸ ਤਰ੍ਹਾਂ ਸਪੋਜ ਕਰੋ ਪੰਜਾਬ ਦੇ ਮੁੱਖ ਮੰਤਰੀ ਨੇ, ਮੈਂ ਕਾਂਗਰਸ ਦੀ ਗੱਲ ਨਹੀਂ ਕਰਾਂਗਾ, ਪੰਜਾਬ ਦੇ ਮੁੱਖ ਮੰਤਰੀ ਨੇ, ਬੰਗਾਲ ਦੇ ਮੁੱਖ ਮੰਤਰੀ ਨੇ, ਕੇਰਲਾ ਦੇ ਮੁੱਖ ਮੰਤਰੀ ਨੇ ਇੱਕ ਏਜੰਡਾ ਲਿਆ ਕਿ ਅਸੀਂ ਇਸ ਨੂੰ ਲਾਗੂ ਨਹੀਂ ਹੋਣ ਦਿਆਂਗੇ ਕਿਉਂਕਿ ਇਸ ਦੇ ਵਿੱਚ ਮੁਸਲਮਾਨ ਇਨਕਲੂਡਿਡ ਨਹੀਂ। ਮਸਲਾ ਸਿਰਫ ਇੰਨਾ ਹੈਗਾ, ਬਿੱਲ ਦੇ ਨਾਲ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ, ਬਿੱਲ ਦੇ ਨਾਲ ਪ੍ਰੋਬਲਮ ਹੈ ਤਾਂ ਸਿਰਫ ਇਹ ਹੈਗਾ ਕਿ ਧਾਰਮਿਕ ਆਧਾਰ 'ਤੇ ਬਣਾਇਆ ਗਿਆ ਜੋ ਮੁਸਲਮਾਨ ਹੋਣੇ ਚਾਹੀਦੇ ਨੇ। ਕੀ ਤੁਸੀਂ ਪੰਜਾਬ ਦੇ ਨਾਲ ਸਟੈਂਡ ਕਰੋਗੇ? ਤੁਸੀਂ ਪਹਿਲਾਂ ਮੈਨੂੰ ਇਹ ਗੱਲ ਕਲੀਅਰ ਕਰੋ ਕਿ ਜੀ ਕੇਜਰੀਵਾਲ ਸਾਹਿਬ ਦਾ ਇਹਦੇ 'ਤੇ ਸਟੈਂਡ ਕੀ ਹੈ, ਦਿੱਲੀ 'ਚ ਤੁਹਾਡੀ ਆਪਣੀ ਸਰਕਾਰ ਆ। ਦੂਜੀ ਗੱਲ, ਤੁਸੀਂ ਫਿਰ ਦੁਬਾਰਾ ਉਸੇ ਗੱਲ 'ਤੇ ਆ ਜਾਂਦੇ ਹੋ, ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਅਕਾਲੀ ਦਲ ਬਿਲਕੁਲ ਉਹ ਸਟੈਂਡ ਤੁਸੀਂ ਆਪਸ ਵਿੱਚ ਜਾਣਦੇ ਹੋ। ਨੀਰ ਸਾਹਿਬ, ਇੱਕ ਮਿੰਟ ਮਿੰਟ ਪਲੀਜ਼, ਇਦਾਂ ਨਾ ਕਰੋ, ਇਦਾਂ ਨਾ ਕਰੋ, ਇਦਾਂ ਡਿਬੇਟ ਨਹੀਂ ਹੈ, ਤੁਸੀਂ ਆਪਣਾ ਸਟੈਂਡ ਇਦਾਂ ਡਿਬੇਟ ਨਹੀਂ ਹੁੰਦੀ। ਕਲੀਅਰ ਸਾਹਿਬ ਡਿਬੇਟ ਨਹੀਂ, ਔਰ ਜਿਹੜੇ ਕਾਂਗਰਸ ਪੱਖੀ ਰਾਜ ਨੇ ਉਹ ਸਿਰਫ ਇੱਕ, ਔਰ ਤੁਸੀਂ ਮੈਂ ਇੱਕ ਮਿੰਟ ਕਲੀਅਰ ਸਾਹਿਬ ਨਹੀਂ, ਇਦਾਂ ਇਦਾਂ ਨਹੀਂ ਡਿਬੇਟ ਕਰਦੇ। ਇੱਕ ਮਿੰਟ ਪਹਿਲਾਂ ਜਵਾਬ, ਤੁਹਾਡੇ ਸਵਾਲ ਦਾ ਜਵਾਬ ਲੈ ਲਓ। ਨੀਰ ਕਰੋ ਸਾਹਿਬ, ਕੇਜਰੀਵਾਲ ਸਾਹਿਬ ਦਾ ਸਟੈਂਡ ਕੀ ਹੈ? ਜਿੱਥੋਂ ਤੱਕ ਕੇਜਰੀਵਾਲ ਦਾ ਸਬੰਧ, ਅਸੀਂ ਸਾਰਾ ਆਪਣਾ ਸਟੈਂਡ ਬਿਲਕੁਲ ਕਲੀਅਰ ਕੀਤਾ ਸੀ। ਵਿਧਾਨ ਸਭਾ ਵਿੱਚ ਵਿਧਾਨ ਸਭਾ ਦੇ ਹੱਥ ਦੇ ਵਿੱਚ ਨਹੀਂ ਹੈਗਾ ਉੱਥੇ, ਕਿਉਂਕਿ ਗ੍ਰਹਿ ਮੰਤਰਾਲੇ ਦੇ ਹੱਥ 'ਚ ਹੈ, ਗ੍ਰਹਿ ਮੰਤਰਾਲਾ ਬੀਜੇਪੀ ਦੇ ਅੰਡਰ ਹੈ। ਠੀਕ ਹੈ, ਤੁਸੀਂ ਅਗੇਂਸਟ ਵੋਟਿੰਗ ਕਰੋਗੇ? ਬਿਲਕੁਲ ਅਗੇਂਸਟ ਕੀਤੀ ਹੈ, ਹਾਂ ਕੀਤੀ ਹੈ, ਅਗੇਂਸਟ ਹੀ ਵੋਟਿੰਗ ਕੀਤੀ ਹੈ। ਅਖਲੇ ਸਾਹਿਬ, ਪੰਜਾਬ ਵਿਧਾਨ ਸਭਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਕੀ ਹੋਵੇਗਾ, ਮੈਨੂੰ ਇਹ ਕਲੀਅਰ ਕਰ ਦਿਓ। KPG, ਮੈਂ ਫਿਰ ਦੁਬਾਰਾ, ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਬਿਲਕੁਲ ਕਲੀਅਰ ਹੈ ਕਿ ਇਹਦੇ 'ਚ ਮੁਸਲਿਮ ਭਾਈਚਾਰੇ ਨੂੰ ਵੀ ਵਿੱਚ ਨਹੀਂ ਨਹੀਂ ਕਲੀਅਰ ਸਾਹਿਬ ਹੋਣੀ ਚਾਹੀਦੀ ਹੈ। ਅਕਾਲੀ ਦਲ ਨਾ ਕਲੀਅਰ ਸਾਹਿਬ, ਮੇਰਾ ਸਵਾਲ ਬੜਾ ਸਧਾਰਨ ਹੈ। ਪੰਜਾਬ ਵਿਧਾਨ ਸਭਾ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਕਹਿਣ ਕਿ ਸਾਡੇ ਕੋਲ ਦੋ ਤਿਹਾਈ ਬਹੁਮਤ ਹੈਗਾ, ਅਸੀਂ ਬਿੱਲ ਨੂੰ ਗੈਰ ਸੰਵਿਧਾਨਿਕ ਦੱਸਦੇ ਹਾਂ, ਫੁੱਟ ਪਾਉ ਦੱਸਦੇ ਹਾਂ, ਉੱਥੇ ਤੁਹਾਡਾ ਸਟੈਂਡ ਕੀ ਹੋਊਗਾ ਸਦਨ ਦੇ ਵਿੱਚ? ਬਾਹਰੀ ਬਿਆਨਬਾਜ਼ੀ ਛੱਡੋ, ਤੁਸੀਂ ਸਦਨ ਦੇ ਵਿੱਚ ਸਟੈਂਡ ਕੀ ਹੋਊਗਾ? KPG, ਤੁਸੀਂ ਕਿਸ ਗੱਲ 'ਤੇ ਡਿਬੇਟ ਕਰ ਰਹੇ ਹੋ? ਪਹਿਲਾਂ ਮੈਨੂੰ ਇਸ ਗੱਲ ਦੱਸੋ, ਪਹਿਲਾਂ ਲੀਗਲੀ ਤੁਸੀਂ ਆ ਜਾਓ, ਕੀ ਪੰਜਾਬ ਦੀ ਵਿਧਾਨ ਸਭਾ ਸੈਂਟਰਲ ਐਕਟ ਦੇ ਉੱਤੇ ਮਤਾ ਪਾਸ ਕਰਕੇ ਉਹਦੀ ਲੀਗਲੈਲਿਟੀ ਔਰ ਇਲੀਗੈਲਿਟੀ ਡਿਸਾਈਡ ਕਰ ਸਕਦੀ ਹੈ? ਮੈਂ ਸਵਾਲ ਲੈ ਲੂੰਗਾ ਨਾ, ਮੈਨੂੰ ਪਤਾ ਕਿੱਥੇ ਸਵਾਲ ਲੈਣਾ, ਮੈਂ ਜਿਹੜਾ ਤੁਹਾਡੇ ਤੋਂ ਸਵਾਲ ਪੁੱਛ ਰਿਹਾ ਉਹਦਾ ਜਵਾਬ ਦੇ ਸਕਦੇ? ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਬਿਲਕੁਲ ਸਰਲ ਜਵਾਬ ਦੇ ਰਿਹਾ ਕਿ ਅਕਾਲੀ ਦਲ ਬਿੱਲ ਦੀ ਹਮਾਇਤ ਕਰਦਾ, ਪਰ ਅਕਾਲੀ ਦਲ ਕਹਿੰਦਾ ਕਿ ਇਹ 'ਚ ਸੋਧ ਹੋਣੀ ਚਾਹੀਦੀ ਹੈ, ਜੇ ਮੁਸਲਿਮ ਭਾਈਚਾਰੇ ਨੂੰ ਵਿੱਚ ਇੰਡੈਕਟ ਕੀਤਾ ਜਾਣਾ ਚਾਹੀਦਾ। ਪ੍ਰਸਮਜੀਤ ਸਿੰਘ, ਇਹਨਾਂ ਦਾ ਸਦਨ ਦਾ ਸਟੈਂਡ ਹੋਰ ਹੋਊਗਾ, ਬਾਹਰ ਸਟੈਂਡ ਹੋਰ ਹੈ, ਅਤੇ ਜਿਹੜਾ ਉੱਥੇ ਬਿਆਨ ਦਿੱਤੇ ਆ ਉਹ ਸਟੈਂਡ ਹੋ ਰਿਹਾ। ਮੈਨੂੰ ਬੜਾ ਹੀ ਅਫਸੋਸ ਆ, ਮੈਂ ਪਤਾ ਨਹੀਂ, ਫੋਕਸ 'ਤੇ BJP ਆਉਣੀ ਚਾਹੀਦੀ ਆ, ਅਕਾਲੀ ਦਲ ਫੋਕਸ ਵਿੱਚ ਆ ਰਿਹਾ ਪੰਜਾਬ ਕਰਕੇ, ਪਰ ਮੈਂ ਜ਼ਰੂਰ ਕਮੈਂਟ ਦਊਂਗਾ ਕਿਉਂਕਿ ਇੱਥੇ ਕਾਫੀ ਚਰਚਾ ਹੋਈ ਹੈ। ਸਾਡੀ ਪੰਜਾਬ ਦੀ ਜੇ ਕੋਈ ਇੱਥੇ ਦੇ ਇੱਜ਼ਤ ਮਾਣ ਅਤੇ ਆਬਰੂ ਅਤੇ ਇਤਿਹਾਸ ਅਤੇ ਸਿੱਖੀ ਦੇ ਪਰੰਪਰਾ ਅਤੇ ਸਿੱਖੀ ਦੀ ਫਲਸਫੇ ਦੀ ਰਾਖੀ ਦੀ ਕੋਈ ਪਾਰਟੀ ਮਹਿਜ਼ ਸੀਗੀ ਤਾਂ ਉਹ ਅਕਾਲੀ ਦਲ। ਇਹੋ ਜਿਹੇ ਮਸਲੇ ਸੀ, ਸਾਨੂੰ ਬਿਲਕੁਲ ਸ਼ਰਮਿੰਦਿਆਂ ਕਰ ਦਿੱਤਾ ਅਕਾਲੀ ਦਲ ਨੇ,
धारा 370 ते तुसी हिंदू बहुगिणती दे नाल जिहड़ी हिंदू राष्ट्र हिंदूवाद नूं हिंदू राष्ट्र नूं फैलाउणा चाहुंदे आ सैकुलर कॉन्स्टिट्यूशन नूं एक पासे रख के जिहो जिहा भी सैकुलर हैगा हालांकि वह भी कंप्लीट सैकुलर नहीं पर जिन्ना भी हैगा तुसी एक पासे रख के तुसी की कीता 80 लाख लोगों नूं उत्थे खाना बदोश वांगू उत्थे बंद करवा के रखाया कि तुहानूं नींद किवें आउंदी आ अकाली दल की लीडरशिप नूं कि वह लोग भुखे मरदे घरां दे विच 80 लाख लोग बैठे होण और तुसी एक रीजनल पार्टी सिखां दी पार्टी जिन्हां ने सारी दुनिया दे विच किते भी बेइंसाफी होई तो उहदे हक दे विच आवाज़ उठाई किवें पॉसिबल आ हुण नॉर्थ ईस्ट सारे च अग लगी पई आ सारा बंद पुलिस आर्मी आ गई आ होर 2000 आर्मी स्टैंड बाई कीती होई इंटरनेट ते हां इंटरनेट ते सारा कुछ बंद हो गया दो स्टेशनां ते आ हमला हो गया 21 लोग इंजर्ड हो गए दो लोग कल गोलियां नाल मर गए तीजा मरन दे किनारे पे ते सारा नॉर्थ ईस्ट विच इस वेले अग लगी पई आ मोटे तौर दे उत्ते सड़कां ते आए लोग अग्गां वैसे भी लग रहीआं टायर रखे जे रखे मजारे हो रहे बड़े और वायलेंट मजारे हो रहे आ इस करके आर्मी बुलाउणी पई उन्हां हालातां च नॉर्थ वैसट विच करन तों बाद उन्हां नॉर्थ ईस्ट नूं हथ पा लिया जिथे भी घट गिणतियां वह हथ पाई जांदे आ तुसीं कित्थे स्टैंड कर रहे हैं नॉर्थ ईस्ट दीआं घट गिणतियां नाल स्टैंड नहीं कर रहे नॉर्थ वैसट दीआं घट गिणतियां नहीं स्टैंड कर रहे तुसीं खुद एक घट गिणती दे नुमाइंदे आ की तुहाडे कोल एक्सप्लेनेशन आ इह शर्मिंदा ही नहीं करन वाली गल इक घट गिणतियां दा जो फलसफा कॉन्स्टिट्यूशनल आ उहदे पिट्ठ च छोरा मारन वाली गल आ और जिहड़ा सिख दा फलसफा आ उहनूं बिल्कुल बेदावा लिखण वाली गल आ मैं कोई ज्यादा गुस्से च जां उस नहीं कह रहा लगातार देखा रहा राजुआणा का केस आया होम मिनिस्टर ने कढ़ी हुई चिट्ठी नूं वापस लै लिया जाके असी जी मिलांगे क्यों मिलोगे तुसी जाके भई ਤੁਸੀਂ ਕੋਈ ਉਹਨਾਂ ਦੇ ਹੈਗੇ ਆ ਸਿਹਾਰੇ ਹੈਗੇ ਅੱਗੇ ਜਾ ਕੇ ਤੁਸੀਂ ਮਿੰਤਾ ਕਰੋਗੇ ਹੁਣ ਇਹ ਕੀ ਕਰਨਾ ਹੁਣ ਕੀ ਕਰਨਾ ਬਿਲਕੁਲ ਨਹੀਂ ਮੈਂ ਕਿਹਾ ਕੀ ਕਰਨਾ ਹੈ ਮੈਂ ਕਿਹਾ ਕੀ ਕਰਨਾ ਕੈਬਨਿਟ ਚ ਆਊਟ ਹੋ ਜਾਣਾ ਇਹੀ ਕਹਿਣਾ ਚਾਹੁੰਦੇ ਤੁਸੀਂ ਇੱਕ ਮਿਨਿਸਟਰੀ ਦੀ ਖਾਤਰ ਤੁਸੀਂ ਸਾਰੇ ਪੰਜਾਬ ਦੀ ਫਲਸਫੇ ਨੂੰ ਪੰਜਾਬ ਦੇ ਇਤਿਹਾਸ ਨੂੰ ਦਾਅ ਤੇ ਲਾ ਕੇ ਰੱਖਦੇ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂਗੇ ਸਵਾਲ ਬਹੁਤ ਸਾਰੇ ਹੈਗੇ ਆ ਸਵਾਲਾਂ ਦੇ ਵਿਚਾਲੇ ਸਵਾਲ ਇਹ ਵੀ ਹੈਗਾ ਕਿ ਨੀਤੀ ਘੜਨ ਲਈ ਨਾਗਰਿਕਤਾ ਕਾਨੂੰਨ ਅਹਿਮ ਹੈਗਾ ਪਰ ਨਾਗਰਿਕ ਕਿੰਨਾ ਅਹਿਮ ਹੈਗਾ ਉਸ ਨਾਗਰਿਕਤਾ ਦਾ ਸਵਾਲ ਹੀ ਨਹੀਂ ਆ ਰਿਹਾ ਬ੍ਰੇਕ ਤੋਂ ਵਾਪਸ ਆ ਕੇ ਪੁੱਛੂਗਾ ਜ਼ਰੂਰ ਵਾਲੇ ਕੋਲ ਪੁੱਛ ਰਹੇ ਵੱਡਾ ਸਵਾਲ ਇਹ ਪੁੱਛ ਰਹੇ ਕੇਂਦਰ ਸਰਕਾਰ ਦੇ ਨਾਗਰਿਕਤਾ ਕਾਨੂੰਨ ਅਤੇ ਸੂਬਾ ਸਰਕਾਰਾਂ ਦੀ ਨਾਂ ਵਿੱਚ ਕਿੰਨਾ ਦਮ ਹੈਗਾ ਪ੍ਰਸਮ ਮਨਜੀਤ ਸਿੰਘ ਇੱਕ ਸਵਾਲ ਦਾ ਮੈਨੂੰ ਜਵਾਬ ਦੇ ਦਿਓ ਤੁਸੀਂ ਪੰਜਾਬ ਸਰਕਾਰ ਕੇਰਲ ਸਰਕਾਰ ਵੈਸਟ ਬੰਗਾਲ ਸਰਕਾਰ ਇਹ ਜੋ ਕਹਿ ਰਹੇ ਹੈ ਕਿ ਇਹ ਧਰਾਤਲ 'ਤੇ ਉਤਰ ਸਕਦਾ ਇਹ ਨਾ ਕਰ ਸਕਦੇ ਆ ਬਿਲਕੁਲ ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇਹ ਅਗੋ ਤਰਕ ਹੈਗਾ ਕਿ ਇਹ ਸੈਂਟਰ ਦਾ ਕਾਨੂੰਨ ਹੈਗਾ ਇਹ ਸਰਕਾਰਾਂ ਨਾ ਨਹੀਂ ਕਰ ਸਕਦੀਆਂ ਸੂਬਾ ਸਰਕਾਰ ਮੇਰਾ ਪਹਿਲਾਂ ਗੱਲ ਸੁਣੋ ਸੂਬਿਆਂ ਦਾ ਅਤੇ ਸੈਂਟਰ ਦਾ ਡਿਸਪੈਰਿਟੀ ਦਾ ਅਨਇਕੁਅਲ ਰਿਲੇਸ਼ਨ ਹੈਗੇ ਆ ਨਾ ਅਤੇ ਇਹ ਸਾਡਾ ਕਾਨਸਟੀਟਿਊਸ਼ਨ ਦੇ ਵਿੱਚ ਢਾਂਚਾ ਤੇ ਫੈਡਰਲ ਆ ਸੰਘੀ ਢਾਂਚਾ ਆ ਜੇ ਸੈਂਟਰ ਕਿਸੇ ਵੀ ਸੰਘੀ ਸਟੇਟ ਦੀ ਸਰਕਾਰ ਦੀ ਬਿਨਾਂ ਪ੍ਰਵਾਹ ਕੀਤਿਆਂ ਕਾਨਸਟੀਟਿਊਸ਼ਨ ਦੀ ਬਿਨਾਂ ਪ੍ਰਵਾਹ ਕੀਤਿਆਂ ਕਾਨਸਟੀਟਿਊਸ਼ਨ ਦੀ ਬੇਸਿਕ ਸਪਿਰਿਟ ਨੂੰ ਲੀਰੋ ਲੀਰ ਕਰਕੇ ਰੱਖ ਦਿੱਤਾ ਆ ਤਾਂ ਕੀ ਸੂਬੇ ਚੁੱਪ ਕਰਕੇ ਬਹਿਣਗੇ ਸੂਬਿਆਂ ਨੂੰ ਸਖਤ ਤੋਂ ਸਖਤ ਆਵਾਜ਼ ਉਠਾਉਣੀ ਚਾਹੀਦੀ ਜਿੱਦਣ ਪਾਣੀ ਦਾ ਆਇਆ ਸੁਪਰੀਮ ਕੋਰਟ ਦੇ ਆਰਡਰ ਆਏ ਜੇ ਆਏ ਸਾਰੀਆਂ ਪੰਜਾਬ ਦੇ ਲੋਕਾਂ ਨੇ ਦੋ ਵਾਰੀ ਜਦੋਂ ਅਕਾਲੀ ਪਾਰਟੀ ਸੀ ਉਦੋਂ ਵੀ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਜਵਾਬ ਦਿੱਤਾ ਔਰ ਜਦੋਂ ਕਾਂਗਰਸ ਦੀ ਸੀਗੀ ਉਦੋਂ ਵੀ ਤੈਨ 2016 ਚ 2004 ਮੇਰਾ ਇੰਨਾ ਹੀ ਕਹਿਣਾ ਆ ਹੁਣ ਵੀ ਇਹੋ ਜਿਹੇ ਮਾਮਲਿਆਂ ਦੇ ਉੱਤੇ ਸਾਰੇ ਪੰਜਾਬੀਆਂ ਨੂੰ ਇਰਰਿਸਪੈਕਟਿਵ ਆਫ ਦਾ ਪਾਰਟੀ ਇਕੱਠੇ ਹੋਣਾ ਚਾਹੀਦਾ ਕਿਉਂਕਿ ਘੱਟ ਗਿਣਤੀ ਬਹੁ ਗਿਣਤੀ ਦਾ ਮਾਮਲਾ ਹੈਗਾ ਦੂਜੀ ਗੱਲ ਨਹੀਂ ਜੋ ਕੈਪਟਨ ਅਮਰਿੰਦਰ ਸਿੰਘ ਕਹਿ ਰਿਹਾ ਜੋ ਕੈਪਟਨ ਅਮਰਿੰਦਰ ਸਿੰਘ ਕਹਿ ਰਿਹਾ ਕਿਉਂ ਨਹੀਂ ਹੋਊਗਾ ਮੈਂ ਸਵਾਲ ਲੈ ਲਓ ਤੁਸੀਂ ਕੈਪਟਨ ਅਮਰਿੰਦਰ ਸਿੰਘ ਦਾ ਜੋ ਸਟੈਂਡ ਹੈਗਾ ਉਹ ਪੂਰੇ ਪੰਜਾਬ ਦਾ ਸਟੈਂਡ ਆ ਪੰਜਾਬੀਆਂ ਦਾ ਸਟੈਂਡ ਆ ਗੌਰਮੈਂਟ ਦਾ ਸਟੈਂਡ ਆ ਤੇ ਗੌਰਮੈਂਟ ਦਾ ਸਟੈਂਡ ਜਿਹੜੀ ਇਲੈਕਟਡ ਗੌਰਮੈਂਟ ਆ ਉਹ ਪੰਜਾਬ ਵਾਲਾ ਹੀ ਪੰਜਾਬ ਦਾ ਹੀ ਸਟੈਂਡ ਲਿਆ ਜਾਊਗਾ ਦੂਜੀ ਗੱਲ ਨਿੱਕੀ ਜੀ ਮੈਂ ਇੰਨੀ ਜ਼ਰੂਰ ਗੱਲ ਕਹਿੰਦੀ ਹਾਂ ਘੱਟੋ ਘੱਟ ਮੇਰਾ ਵੀਰ ਥੋੜ੍ਹਾ ਜਿਹਾ ਮੈਂ ਜ਼ਰੂਰ ਉਸ ਭਾਵਕ ਹੋ ਕੇ ਬੋਲਿਆ ਕਿਉਂਕਿ ਲਗਾਤਾਰ ਸੁਣ ਰਹੇ ਹਾਂ ਬੜੀ ਅੱਗ ਲੱਗੀ ਹੋਈ ਹੈ ਨੌਰਥ ਈਸਟ 'ਚ ਬੜਾ ਦੁੱਖ ਹੁੰਦਾ ਕਸ਼ਮੀਰ ਦਾ ਵੀ ਹੁੰਦਾ ਇਸ ਕਰਕੇ ਥੋੜ੍ਹਾ ਭਾਵਕ ਹੋਣਾ ਲਾਜ਼ਮੀ ਆ ਪਰ ਘੱਟੋ ਘੱਟ ਤੁਸੀਂ ਸ਼ਿਵ ਸੈਨਾ ਜਿੰਨਾ ਜਿਹੜੀ ਹਿੰਦੂ ਰਾਈਟਿਸਟ ਪਾਰਟੀ ਆ ਉਹਨਾਂ ਕਿਤੇ ਤੁਸੀਂ ਕਦਮ ਲੈ ਲੈਂਦੇ ਅਬਸਟੇਨ ਹੀ ਕਰ ਦਿੰਦੇ ਨਾ ਤੁਸੀਂ ਬਾਹਰ ਵਾਕਆਊਟ ਹੀ ਕਰ ਦਿੰਦੇ ਕੁਛ ਤਾਂ ਕਰਦੇ ਕਲੀਅਰ ਸਾਹਿਬ ਪ੍ਰਸਮਜੀਤ ਸਿੰਘ ਨੇ ਗੱਲ ਕਹੀ ਹੈ ਜੋ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਹੈਗਾ ਉਹ ਪੰਜਾਬੀਆਂ ਦਾ ਸਟੈਂਡ ਹੈ ਪੰਜਾਬ ਦਾ ਸਟੈਂਡ ਹੈ ਇਹਦਾ ਮਤਲਬ ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਸਟੈਂਡ ਹੈ ਤਾਂ ਇਹਦਾ ਮਤਲਬ ਪੰਜਾਬ ਅਤੇ ਪੰਜਾਬੀਅਤ ਤੋਂ ਪਾਸੇ ਹੋ ਜਾਓਗੇ ਜਿਹੜੇ ਗੱਲ ਪ੍ਰਸਮਜੀਤ ਸਿੰਘ ਨੇ ਪਹਿਲਾਂ ਕਹੀ ਸੀ ਜਿਹੜਾ ਫਲਸਫਾ ਹੈਗਾ ਸਰਬੱਤ ਦਾ ਭਲਾ ਤੁਸੀਂ ਉਸ ਫਲਸਫੇ ਨੂੰ ਵੀ ਪਾਸੇ ਕਰ ਦਿੱਤਾ ਨਹੀਂ ਮੈਨੂੰ ਪ੍ਰੋਫੈਸਰ ਮਨਜੀਤ ਸਿੰਘ ਜੀ ਬਹੁਤ ਸਿਆਣੇ ਆ ਪਰ ਮੈਨੂੰ ਨਹੀਂ ਪਤਾ ਅੱਜੇ ਕਿਸ ਵੇਵਲੈਂਥ ਦੇ ਉੱਤੇ ਚੱਲ ਪਏ ਨੇ ਪਹਿਲੀ ਗੱਲ ਤਾਂ ਇਹ ਕਿ ਕੈਪਟਨ ਅਮਰਿੰਦਰ ਸਿੰਘ ਦਾ ਕੋਈ ਵੀ ਸਟੈਂਡ ਹੋਵੇ ਪੰਜਾਬ ਦਾ ਸਟੈਂਡ ਕਿੱਦਾਂ ਹੋ ਸਕਦਾ ਜਿਹੜੇ 75,000 ਅਫਗਾਨੀ ਸਿੱਖਾਂ ਨੂੰ ਉਹਨਾਂ ਦੇ ਰਾਈਟ ਮਿਲਣ ਜਾ ਰਹੇ ਨੇ ਉਹਦੇ ਬਾਰੇ ਕੀ ਕਹਿਣਾ ਪ੍ਰੋਫੈਸਰ ਮਨਜੀਤ ਸਿੰਘ ਜੀ ਨੇ ਸੋ ਕਿਤੇ ਨਾ ਕਿਤੇ ਵਨ ਸਾਈਡਡ ਪਿਕਚਰ ਪ੍ਰੋਫੈਸਰ ਮਨਜੀਤ ਸਿੰਘ ਜੀ ਪੇਸ਼ ਕਰਨ ਦੀ ਉਰੇ ਕੋਸ਼ਿਸ਼ ਕਰ ਰਹੇ ਨੇ ਮੈਂ ਇਹਨਾਂ ਨੂੰ ਫਿਰ ਯਾਦ ਦਵਾ ਦਿਆਂ ਕਿ ਤੁਸੀਂ ਗੱਲਾਂ ਜਿੰਨੀਆਂ ਮਰਜ਼ੀ ਕਹੀ ਜਾਓ SYL ਦਾ ਮੁੱਦਾ ਦੋ ਸਟੇਟਾਂ ਦਾ ਆਪਸੀ ਮੁੱਦਾ ਹੈਗਾ
ਤੁਸੀਂ ਇੱਕ ਸਿਟੀਜ਼ਨਸ਼ਿਪ ਐਕਟ ਨੂੰ ਉਹਦੇ ਨਾਲ ਕਰਕੇ ਅਗਰ ਤੁਸੀਂ ਕਹੋ ਕਿ ਪੰਜਾਬ ਇਹਨੂੰ ਅਪੋਜ਼ ਕਰ ਦੂਗਾ ਤੇ ਰੁਕ ਜਾਊਗਾ, ਤੁਸੀਂ ਲੀਗਲੀ ਆਪਣੇ ਆਪ ਨੂੰ ਕਰੈਕਟ ਕਰ ਲਓ। ਮੈਂ ਮਨਜੀਤ ਸਿੰਘ ਜੀ ਨੂੰ ਫਿਰ ਦੁਬਾਰਾ ਕਹਿ ਦਿਆਂ, ਪਰ ਇਹਦੇ ਨਾਲ ਨਾਲ ਮੈਂ ਇਹਨਾਂ ਨੂੰ ਇਹ ਸਵਾਲ ਕਰਦਾ ਕਿ ਬੀਂਗ ਸਿੱਖ ਇਹ ਵੀ ਦੱਸ ਦੇਣ ਕਿ ਜਿਹੜੇ 75,000 ਸਿੱਖਾਂ ਨੂੰ ਇਹਦੇ ਤਹਿਤ ਸਿਟੀਜ਼ਨਸ਼ਿਪ ਦਾ ਹੱਕ ਮਿਲਣ ਜਾ ਰਿਹਾ, ਉਹਦੇ ਬਾਰੇ ਇਹਨਾਂ ਨੇ ਕੀ ਕਮੈਂਟ ਕਰਨਾ। ਔਰ ਦੂਜੀ ਗੱਲ, ਅਕਾਲੀ ਦਲ ਦੇ ਬਾਰੇ ਟਿੱਪਣੀਆਂ ਉਰੇ ਬੈਠ ਕੇ ਕਰ ਰਹੇ, ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਅਕਾਲੀ ਦਲ ਆਪਣੇ ਸਟੈਂਡ ਤੇ ਸਪਸ਼ਟ ਹੈ, ਅਕਾਲੀ ਦਲ ਦਾ ਇਸ ਗੱਲ ਦੇ ਉੱਤੇ ਅੱਜ ਵੀ ਖੜਾ ਹੈ ਕਿ ਮੁਸਲਮਾਨ ਨੂੰ ਇਹ 'ਚ ਇਨਕਲੂਡ ਕੀਤਾ ਜਾਣਾ ਚਾਹੀਦਾ, ਔਰ ਕਿਤੇ ਨਾ ਕਿਤੇ ਉਸ ਚੀਜ਼ ਨੂੰ ਦਰਕਿਨਾਰ ਕਰਕੇ ਸਿਰਫ ਤੇ ਸਿਰਫ ਮੈਂ ਮਨਜੀਤ ਸਿੰਘ ਜੀ ਨੂੰ ਕਹੂੰਗਾ ਕਿ ਇੱਕ ਪੋਲੀਟੀਕਲ ਬਿਆਨਬਾਜ਼ੀ ਨਾ ਕਰੋ, ਹਰ ਇੱਕ ਚੀਜ਼ ਨੂੰ ਹਰ ਇੱਕ ਪਹਿਲੂ ਨੂੰ ਧਿਆਨ ਨਾਲ ਦੇਖ ਕੇ ਫਿਰ ਤੁਹਾਡਾ ਕਮੈਂਟ ਆ ਗਿਆ, ਤੁਹਾਡਾ ਕਮੈਂਟ ਆ ਗਿਆ। ਸੰਧੂ ਸਾਹਿਬ, ਹਾਂਜੀ, ਸਵਾਲ ਤੁਹਾਡੇ ਤੇ ਵੀ ਉੱਠਣਗੇ, ਤੁਹਾਡੇ ਤੇ ਉੱਠ ਚੁੱਕੇ ਆ, ਤੁਹਾਡੇ ਵਿਰੋਧੀ ਇਹ ਕਹਿ ਰਹੇ ਆ ਕਿ ਤੁਸੀਂ ਸਿੱਖ ਵਿਰੋਧੀ ਮਾਨਸਿਕਤਾ ਦਿਖਾਈ ਹੈ ਕੀ ਹੈ। ਸਵਾਲ ਅਫਗਾਨੀ ਸਿੱਖਾਂ ਦਾ ਵੀ ਹੈ, ਸਾਡੇ ਕੋਲ ਰਿਪੋਰਟ ਵੀ ਆ ਚੁੱਕੀ ਹੈ, ਅੰਮ੍ਰਿਤਸਰ ਦੇ ਵਿੱਚ ਅਫਗਾਨੀ ਸਿੱਖ ਹੈ, ਉਹਨਾਂ ਦੇ ਚਿਹਰਿਆਂ 'ਤੇ ਨਿਰਾਸ਼ਾ ਦੇ ਭਾਵ ਹੈ, ਉਹ ਕਹਿ ਰਹੇ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਗੇ। ਅਤੇ ਜਦੋਂ ਤੁਸੀਂ ਆਪਦੇ ਆਪ ਨੂੰ ਪੰਥਕ ਏਜੰਡੇ ਦੇ ਤਹਿਤ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦੇ ਹੋ, ਉੱਥੇ ਅਫਗਾਨੀ ਸਿੱਖਾਂ ਬਾਰੇ ਤੁਹਾਡਾ ਸਟੈਂਡ ਕੀ ਹੈ? ਨਹੀਂ ਨਹੀਂ, ਦੇਖੋ ਇਸ ਇਹਦੇ ਵਿੱਚ ਜਿਹੜਾ ਕੈਪਟਨ ਸਾਹਿਬ ਨੇ ਜਿਹੜੀ ਕਹੀ ਹੈ ਗੱਲ, ਉਹਦੇ 'ਚ ਕੋਈ ਪੰਥਕ ਏਜੰਡਾ ਨਹੀਂ ਆਉਂਦਾ। ਕੁਐਸਚਨ ਇਹ ਹੈਗਾ ਵੀ ਡੂ ਵੀ ਬਿਲੋਂਗ ਟੂ ਅ ਸੈਕੂਲਰ ਸਟੇਟ ਔਰ ਨਾਟ। ਸੈਕੂਲਰ ਸਟੇਟ ਦੇ ਵਿੱਚ ਸੰਧੂ ਸਾਹਿਬ, ਸੰਧੂ ਸਾਹਿਬ, ਉਹ ਤੁਹਾਡਾ ਬਿਆਨ ਪਹਿਲਾਂ ਆ ਚੁੱਕਿਆ, ਆ ਚੁੱਕਿਆ। ਮੈਂ ਆਰਗੂਮੈਂਟ ਆ ਜਿਹੜਾ ਪੁਆਇੰਟ ਟੂ ਪੁਆਇੰਟ ਲੈਣਾ, ਮੈਂ ਤੁਹਾਨੂੰ ਪੁੱਛ ਰਿਹਾ ਅਫਗਾਨੀ ਸਿੱਖਾਂ ਬਾਰੇ ਕੈਪਟਨ ਅਮਰਿੰਦਰ ਸਿੰਘ ਦਾ ਸਟੈਂਡ ਕੀ ਹੈ, ਉਹ ਸਟੈਂਡ ਤੁਸੀਂ ਕਿਉਂ ਨਹੀਂ ਸਪਸ਼ਟ ਕਰਦੇ? ਆਪਿਆ ਤੁਹਾਡਾ ਬਿਆਨ ਸਾਰਾ ਮੇਰੇ ਕੋਲ, ਨਹੀਂ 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 ਮੈਂ ਇਕੱਲੀ ਇਕੱਲੀ ਲਾਈਨ ਪੜੀ ਜਾਂਦੀ। ਨਹੀਂ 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 ਨਹੀਂ, ਕੁਐਸਚਨ ਇਹ ਹੈਗਾ ਜੀ, ਕੁਐਸਚਨ ਓਵਰਆਲ ਤੁਹਾਨੂੰ ਵੇਖਣਾ ਪਏਗਾ ਸਾਰੀ ਸਿਚੁਏਸ਼ਨ ਨੂੰ। ਇਹ ਜਿਹੜੀ ਗੱਲ ਇਹ ਗੱਲ ਸਾਹਮਣੇ ਆ ਰਹੀ ਹੈ ਵੀ ਬੀਜੇਪੀ ਕੋਲ ਹਿਡਨ ਏਜੰਡਾ ਹੈ, ਜਿਹੜੀਆਂ ਜਿੱਥੇ ਜਿੱਥੇ ਵੀ ਕਿਤੇ ਇਹਨਾਂ ਦੀ ਬਹੁ ਗਿਣਤੀ ਨਹੀਂ ਹੈ, ਉਸ ਗੱਲ ਨੂੰ ਇਹ ਖਰਾਬ ਕਰਨਾ ਚਾਹੁੰਦੇ ਨੇ, ਔਰ ਇਹ ਉਸ ਗੱਲ 'ਤੇ ਇਹ ਬਿਲਕੁਲ ਆਪਣੇ ਵਿਉਂਤਬੰਦੀ ਨਾਲ ਚੱਲ ਰਹੇ ਨੇ। ਜਿੱਥੋਂ ਤੱਕ ਅਕਾਲੀ ਦਲ ਦਾ ਸੰਬੰਧ ਆ, ਇਹਨਾਂ ਨੇ ਤੁਹਾਨੂੰ ਪਹਿਲਾਂ ਵੀ ਸਪਸ਼ਟ ਕਰਤਾ ਵੀ ਦੇ ਆਰ ਨਾਟ ਹੈਪੀ, ਇਹ ਚਾਹੁੰਦੇ ਨੇ ਵੀ ਇਹਦੇ ਵਿੱਚ ਮੁਸਲਮਾਨਾਂ ਨੂੰ ਵਿੱਚ ਲਿਆਉਣਾ ਚਾਹੀਦਾ। ਮਜਬੂਰੀ ਪੋਲੀਟੀਕਲ ਹੋਵੇ ਨਾ ਹੋਵੇ, ਉਹ ਚਲੋ ਇਹਨਾਂ ਦਾ ਆਪਣਾ ਮਸਲਾ ਹੈਗਾ, ਬਟ ਦਾ ਪੁਆਇੰਟ ਇਜ਼ ਵੈਰੀ ਕਲੀਅਰ ਵੀ ਇਹ ਜਿਹੜਾ ਮੁਸਲਮਾਨਾਂ ਨੂੰ ਇਹਦੇ ਵਿੱਚ ਲਿਆ ਕੇ ਜੇ ਲੈ ਆਉਣਗੇ ਤਾਂ ਕਿਸੇ ਨੂੰ ਇਤਰਾਜ਼ ਹੀ ਕੋਈ ਨਹੀਂ ਗਾ, ਸਾਰੇ ਵਿੱਚ ਆ ਜਾਂਦੇ ਨੇ ਉਹਦੇ। ਨਹੀਂ ਤੁਸੀਂ ਸਦਨ ਦੇ ਵਿੱਚ ਮਨਾ ਲਓਗੇ ਅਕਾਲੀ ਦਲ ਨੂੰ? ਨਹੀਂ ਪਤਾ ਨਹੀਂ, ਹੁਣ ਇਹਨਾਂ ਦੀ ਮਰਜ਼ੀ ਦੀ ਗੱਲ ਹੈ ਜੀ, ਇਹ ਜੇ ਨਹੀਂ ਤੁਸੀਂ ਫਿਰ ਕਿਸ ਵਿਹਾਵ ਤੇ ਕਹਿ ਰਹੇ ਹੋ ਕਿ ਅਕਾਲੀ ਦਲ ਨੂੰ ਰੋਸ ਹੈ ਇਸ ਗੱਲ ਦਾ? ਉਹਨੇ ਕਹਿਤੀ ਗੱਲ, ਉਹ ਤਾਂ ਕਹਿ ਰਹੇ ਰੋਸ ਕੋਈ ਨਹੀਂ, ਉਹ ਕਹਿ ਰਹੇ ਆ ਵਿਰੋਧ ਕੋਈ ਨਹੀਂ, ਰੋਸ ਕੋਈ ਨਹੀਂ, ਸਾਡੀ ਤਾਂ ਮੰਗ ਹੈ, ਉਹ ਕਹਿ ਰਹੇ ਆ। ਉਹਨਾਂ ਦੇ ਸ਼ਬਦ ਸੁਣੋ ਨਾ ਸੰਧੂ ਸਾਹਿਬ, ਤੁਸੀਂ ਉਹਨਾਂ ਦੇ ਸ਼ਬਦਾਂ ਨਾਲ ਦੇ ਕਿਨਾਂ ਪ੍ਰਵਾਚਨ ਨਾ ਕਰੋ। ਜੇ ਮੰਗ ਹੈਗੀ ਆ ਤਾਂ ਇਸੇ ਕਰਕੇ ਆ ਵੀ ਇਹਨਾਂ ਦੇ ਮਨ ਵਿੱਚ ਇਹ ਗੱਲ ਫੱਬਦੀ ਨਹੀਂ ਵੀ ਇਹਦੇ ਵਿੱਚ ਤੁਸੀਂ ਸਿੱਖਾਂ ਨੂੰ ਕਿਉਂ ਨਹੀਂ, ਮੁਸਲਮਾਨਾਂ ਨੂੰ ਕਿਉਂ ਨਹੀਂ ਇਨਕਲੂਡ ਕੀਤਾ, ਇਹਦੇ ਗੱਲ ਉਹ ਕਹਿ ਰਹੇ। ਤੁਹਾਡਾ ਵਿਰੋਧ ਉਹਨਾਂ ਦੀ ਮੰਗ ਹੈ, ਫਰਕ ਹੈ ਨਾ, ਤੁਹਾਡਾ ਵਿਰੋਧ ਉਹਨਾਂ ਦੀ ਮੰਗ ਹੈ। ਮੰਗ ਵੀ ਤੇ ਵਿਰੋਧ ਆ ਨਾ ਜੀ, ਜਦੋਂ ਤੁਸੀਂ ਜਦੋਂ ਤੁਸੀਂ ਇਸ ਤੁਸੀਂ ਮੰਗ ਨੂੰ ਵਿਰੋਧ ਮੰਨਦੇ ਹੋ, ਤੁਸੀਂ ਇੰਨਾ ਹੀ ਨਹੀਂ, ਤੁਸੀਂ ਇਸ ਸਿਚੁਏਸ਼ਨ ਨਾਲ ਜਦੋਂ ਸਹਿਮਤ ਹੀ ਨਹੀਂ ਹੋ ਰਹੇ ਵੀ ਇਹ ਗਲਤ ਕੀਤਾ ਉਹਨਾਂ ਨੇ ਆਪਣਿਆਂ ਨੇ। ਅਸੀਂ ਸੰਧੂ ਸਾਹਿਬ, ਇਹਨਾਂ ਨੇ ਵੋਟ ਕਿੱਥੇ ਪਾਈ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ? ਜਿਹੜੀ ਆਪਣਾ ਨੀਲ ਹੋਰਾਂ ਨੇ ਗੱਲ ਕੀਤੀ ਹੈ ਉਹ ਬੜੀ ਅੱਛੀ ਗੱਲ ਉਹਨਾਂ ਕਹੀ ਹੈ ਵੀ ਜਦੋਂ ਸਾਰਿਆਂ ਨੇ ਅਮੈਂਡਮੈਂਟ ਉੱਥੇ ਮੂਵ ਕੀਤੀ ਹੈ ਤੇ ਅਕਾਲੀ ਦਲ ਦਾ ਮੂਵ ਕਰਨਾ ਬਣਦਾ ਸੀ। ਠੀਕ ਹੈ, ਕਲੀਅਰ ਸਰ, ਤੁਹਾਡੀ ਮੰਗ ਹੈ ਕਿ ਵਿਰੋਧ ਹੈ? ਤੁਹਾਡੀ ਮੰਗ ਹੈ ਕਿ ਰੋਸ ਹੈ? ਮੈਂ ਕੇਪੀ ਜੀ ਵਾਰ-ਵਾਰ ਮੈਂ ਤੀਜੀ ਵਾਰ ਸਪਸ਼ਟ ਕਰ ਦਿੰਦਾ ਕਿ ਅਕਾਲੀ ਦਲ ਬਿੱਲ ਦੇ ਅਕਾਲੀ ਦਲ ਨੇ ਬਿੱਲ ਨੂੰ ਪਾਰਲੀਮੈਂਟ ਦੇ ਵਿੱਚ ਵੋਟ ਕੀਤਾ, ਬਟ ਨਾਲ ਨਾਲ ਅਕਾਲੀ ਦਲ ਇਸ ਗੱਲ 'ਤੇ ਬਿਲਕੁਲ ਸਟੈਂਡ ਕਰਦਾ ਹੈ ਕਿ ਇਹਦੇ ਵਿੱਚ ਅਮੈਂਡਮੈਂਟ ਹੋਣੀ ਚਾਹੀਦੀ ਹੈ, ਇਹਦੇ 'ਚ ਇਹਨੂੰ ਇਹਦੇ ਵਿੱਚ ਮੁਸਲਿਮ ਭਾਈਚਾਰੇ ਨੂੰ ਐਡ ਕੀਤਾ ਜਾਣਾ ਚਾਹੀਦਾ ਹੈ। ਔਰ ਤੁਹਾਡੀ ਮੰਗ ਹੈ ਕਿ ਵਿਰੋਧ ਹੈ? ਸਾਡੀ ਮੰਗ ਹੈ ਕਿ ਇਹਦੇ ਵਿੱਚ ਮੁਸਲਮਾਨਾਂ ਨੂੰ ਵੀ ਵਿੱਚ ਐਡ ਕੀਤਾ ਜਾਣਾ ਚਾਹੀਦਾ। ਅਸੀਂ ਬਿੱਲ ਨੂੰ ਇਹ ਬਿੱਲ ਦਾ ਸਮਰਥਨ ਕਰਦੇ ਹਾਂ, ਬਟ ਮੰਗ ਨਾਲ ਕਰਦੇ ਹਾਂ ਕਿ ਮੁਸਲਮਾਨ ਵੀ ਇਹਦੇ ਵਿੱਚ ਹੋਣੇ ਚਾਹੀਦੇ, ਉਹਨਾਂ ਤੋਂ ਬਿਨਾਂ ਨਹੀਂ ਇਹ ਹੋਣਾ ਚਾਹੀਦਾ। ਠੀਕ ਹੈ, ਨਿਰਦਲ ਸਾਹਿਬ, ਸਦਨ ਦੇ ਵਿੱਚ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਸਟੈਂਡ ਦੇ ਨਾਲ ਖੜੋਗੇ? ਬਿਲਕੁਲ ਖੜਾਂਗੇ, ਕਿਉਂਕਿ ਅਸੀਂ ਬਿੱਲ ਦਾ ਪਾਰਲੀਮੈਂਟ 'ਚ ਵੀ ਵਿਰੋਧ ਕੀਤਾ ਹੈਗਾ, ਇੱਥੇ ਵੀ ਬਿਲਕੁਲ ਨਾਲ ਖੜਾਂਗੇ। ਇੱਥੇ ਮੈਂ ਇੱਕ ਚੀਜ਼ ਹੋਰ ਐਡ ਕਰਨੀ ਚਾਹੁੰਦਾ ਵਾਂ, ਠੀਕ ਹੈ ਨਾ, ਹਾਲ ਇਸ ਜਿਹੜੇ ਇਸ਼ੂ ਦੇ ਨਾ ਤਿੰਨ ਪਹਿਲੂ ਹੈਗੇ ਆ, ਰਾਜਨੀਤਿਕ ਪਹਿਲੂ ਵੀ ਹੈਗਾ, ਮੋਰਲ ਪਹਿਲੂ ਵੀ ਹੈਗਾ ਅਤੇ ਕਾਨੂੰਨੀ ਪਹਿਲੂ ਵੀ ਹੈਗਾ। ਔਰ ਕਾਨੂੰਨੀ ਪਹਿਲੂ ਸਾਨੂੰ ਇੱਕ ਚੀਜ਼ ਸਮਝ ਲੈਣੀ ਚਾਹੀਦੀ ਹੈਗੀ ਹੈ, ਜਦੋਂ ਜਾਨੀ ਕਿ 44ਵੀਂ ਜਿਹੜੀ ਸੋਧ ਦੇ ਵਿੱਚ ਜਾਨੀ ਕਿ ਰਿਹਾ ਸੀ ਅਤੇ 1968 ਦਾ ਇੱਕ ਬਹੁਤ ਹੀ ਇੰਪੋਰਟੈਂਟ ਸੁਪਰੀਮ ਕੋਰਟ ਦੀ ਜੱਜਮੈਂਟ ਆਈ ਸੀ, ਕੇਸ਼ਵ ਰਾਓ ਭਾਰਤੀ ਦੀ ਜੱਜਮੈਂਟ, ਉਹਦੇ ਵਿੱਚ ਕਿਹਾ ਸੀ ਕਿ ਸੰਵਿਧਾਨ ਦੇ ਵਿੱਚ ਤਰਮੀਮਾਂ ਕੀਤੀਆਂ ਜਾ ਸਕਦੀਆਂ ਨੇ ਪਰ
एक छे चीज़ा उन्होंने गिनाइया सी जिहड़ा दा मूल मंत्र हैगा जानी कि मूल भावना हैगी है उहदे विच तब्दीली नहीं की जा सकती। उन्हां चों एक सी जिहड़ा हैगा उह सैकुलरिज्म की गल हैगी सी और जिहड़ा जिथों तक यह मुसलमान इनकलूडर क्यों नहीं ਤੁਸੀਂ ਇਹ ਕੁਐਸਚਨ ਕਰੋ ਇਹਨਾਂ ਨੂੰ ਕਿ ਮੁਸਲਮਾਨ ਇਨਕਲੂਡਡ ਕਿਉਂ ਨਹੀਂ ਹੈਗੇ ਤਾਂ ਫਿਰ ਇਹਨਾਂ ਦਾ ਜਵਾਬ ਪੁੱਛੋ ਮੁਸਲਮਾਨ ਇਨਕਲੂਡਡ ਇਸ ਕਰਕੇ ਨਹੀਂ ਇਸ ਬਿੱਲ ਦਾ ਸਿੱਧਾ ਸਿੱਧਾ ਜਿਹੜਾ ਸੰਬੰਧ ਆਉਣ ਵਾਲੇ ਆਸਾਮ ਅਤੇ ਬੰਗਾਲ ਦੇ ਇਲੈਕਸ਼ਨ ਦੇ ਨਾਲ ਹੈ ਔਰ ਇਹ ਬਿੱਲ ਇਸ ਕਰਕੇ ਲਿਆਂਦਾ ਗਿਆ ਕਿਉਂਕਿ ਆਸਾਮ ਦੇ ਵਿੱਚ 19 ਲੱਖ ਜਿਹੜੇ ਹੈਗੇ ਸੀ NRC ਜਦੋਂ ਉੱਥੇ ਕਰਾਇਆ ਗਿਆ ਘੁਸਪੈਠੀਏ ਕਦੇ ਹਿੰਦੂ ਜਾਂ ਮੁਸਲਮਾਨ ਨਹੀਂ ਹੁੰਦੇ ਘੁਸਪੈਠੀਏ ਹੁੰਦੇ ਆ ਜਿਹੜੇ ਲੋਕਾਂ ਦਾ ਉੱਥੋਂ ਦੇ ਲੋਕਲ ਜਿਹੜੇ ਬਛਿੰਦੇ ਹੈਗੇ ਆ ਉਹਨਾਂ ਦੀ ਯਾਨੀ ਕਿ ਰਹਿਣ ਸਹਿਣ ਦੇ ਵਿੱਚ ਉਹਨਾਂ ਦੇ ਬਿਜ਼ਨਸ ਦੇ ਉੱਤੇ ਹਰ ਤਰੀਕੇ ਨਾਲ ਪ੍ਰਭਾਵ ਪਾਉਂਦੇ ਆ ਉਹ ਇਸ ਕਰਕੇ ਉਹਦਾ ਵਿਰੋਧ ਕਰਦੇ ਸੀ ਜਦੋਂ ਇਹ ਦੇਖਿਆ ਗਿਆ ਕਿ 19 ਲੱਖ ਦੇ ਵਿੱਚੋਂ 12 ਲੱਖ ਜਿਹੜਾ ਉਹ ਚੋਂ ਹਿੰਦੂ ਹੈਗਾ ਤਾਂ ਇਸ ਕਰਕੇ ਇਹ ਬਿੱਲ ਲੈ ਕੇ ਆਉਂਦਾ ਪਿਆ ਕਿ ਤਾਂ ਕਿ ਉਹਨਾਂ ਨੂੰ ਜਿਹੜਾ ਹੈਗਾ 19 ਲੱਖ ਯਾਨੀ ਕਿ 12 ਲੱਖ ਨੂੰ ਇਨਕਲੂਡ ਕੀਤਾ ਜਾ ਸਕੇ ਆਉਣ ਵਾਲੇ ਵੋਟਾਂ 'ਚ ਉਹਦਾ ਫਾਇਦਾ ਲਿਆ ਜਾ ਸਕੇ। ਲੇਕਿਨ ਮੇਰਾ ਅੱਗੇ ਇੱਕ ਹੋਰ ਸਵਾਲ ਹੈਗਾ, ਤੁਸੀਂ ਕਹਿੰਦੇ ਹੋ ਕਿ ਮੁਸਲਮਾਨ 'ਚ ਇਨਕਲੂਡਡ ਨਹੀਂ ਹੈਗੇ, 20 ਅਗਸਤ ਨੂੰ ਸਾਡੇ ਵਿਦੇਸ਼ ਮੰਤਰੀ ਜਾਂਦੇ ਨੇ ਢਾਕਾ ਅਤੇ 28 ਸਤੰਬਰ ਨੂੰ ਸਾਡੇ ਪ੍ਰਧਾਨ ਮੰਤਰੀ ਜਾਂਦੇ ਨੇ ਅਮੈਰੀਕਾ, ਉੱਥੇ ਸ਼ੇਖ ਹਸੀਨਾ ਨਾਲ ਮੁਲਾਕਾਤ ਹੁੰਦੀ ਹੈ, ਜਦੋਂ NRC ਦਾ ਮਸਲਾ ਉਠਾਉਂਦੇ ਨੇ ਤਾਂ ਇਹ ਕਹਿੰਦੇ ਨੇ ਕਿ ਸਾਡਾ ਇੰਟਰਨਲ ਮਾਮਲਾ, ਤੁਹਾਡੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ। ਇਹਦਾ ਮਤਲਬ ਜਿਹੜੇ ਹੁਣ ਉੱਥੇ 7 ਲੱਖ ਮੁਸਲਮਾਨ ਨੇ, ਤੁਸੀਂ ਬੰਗਲਾਦੇਸ਼ ਉਹਨਾਂ ਨੂੰ ਲੈਣ ਨੂੰ ਤਿਆਰ ਨਹੀਂ, ਤੁਸੀਂ ਉਹਨਾਂ ਦਾ ਕੀ ਕਰੋਗੇ? ਕੀ ਉਹਨਾਂ ਨੂੰ ਤੁਸੀਂ ਸਮੁੰਦਰ ਸਿੱਟ ਦੋਗੇ? ਵੱਡਾ ਇਸ਼ੂ ਇਹ ਹੈਗਾ ਦੇਸ਼ 'ਚ ਖਾਨਾਬਦੋਸ਼ ਹੋ ਕੇ ਰਹਿਣਗੇ, ਖਾਨਾਬਦੋਸ਼। ਮੈਂ ਇਹ ਸਵਾਲ ਪਹਿਲਾਂ ਵੀ ਬਹੁਤ ਸਾਰੇ ਕਰ ਚੁੱਕਿਆ, ਸਵਾਲ ਦਾ ਜਵਾਬ ਕਿਸੇ ਕੋਲ ਨਹੀਂ ਹੈਗਾ ਨੀਰਕਰਕ ਕਿ ਉਹਨਾਂ ਦਾ ਕੀ ਕੀਤਾ ਜਾਊਗਾ ਜਦੋਂ ਇਹ ਸਭ ਕੁਝ ਹੋ ਜਾਊਗਾ। ਮੁਸਲਮਾਨ ਇਸ ਕਰਕੇ ਨਹੀਂ, ਜੇ ਸ਼ਰਨਾਰਥੀ ਕੈਂਪ ਵੀ ਬਣ ਗਏ ਤਾਂ ਪੈਸਾ ਜਿਹੜਾ ਉੱਥੇ ਟੈਕਸਪੇਅਰ ਦਾ। ਸਰ ਜੀ ਬਹੁਤ ਵੱਡੀਆਂ ਸਮੱਸਿਆਵਾਂ, ਹੋਰ ਸਮੱਸਿਆ ਨਹੀਂ ਹੋਣੀ ਹੈ, ਕੱਲੀ ਇਹ ਸਮੱਸਿਆ ਨਹੀਂ ਹੈ। ਬਿਜਲੀ ਪਾਣੀ ਸਭ ਕੁਝ ਉਹਨਾਂ ਨੂੰ ਦੇਣਾ ਪਊਗਾ, ਸਭ ਕੁਝ ਤਾਂ ਉਹੀ ਹੋਣਾ, ਬਹੁਤ ਸਮੱਸਿਆ। ਛੋਟਾ ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆ ਰਹੇ ਸਾਨੂੰ ਸਵਾਲ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਮੇਰਾ ਸਵਾਲ ਵੀ ਮੂਲ ਇਹੀ ਸੀਗਾ ਕਿ ਜਿਹੜੇ ਨੀਤੀ ਘਾੜੇ ਹੁੰਦੇ ਉਹਨਾਂ ਲਈ ਨਾਗਰਿਕਤਾ ਕਾਨੂੰਨ ਤਾਂ ਅਹਿਮ ਹੋ ਗਿਆ, ਨਾਗਰਿਕ ਕਿੰਨਾ ਅਹਿਮ ਹੈਗਾ, ਕਿਉਂਕਿ ਉਹ ਨਾਗਰਿਕ ਜਿਹੜਾ ਰੁਜ਼ਗਾਰ ਦਾ ਇੰਤਜ਼ਾਰ ਕਰਦਾ ਪਿਆ, ਜਿਹੜਾ ਇੰਤਜ਼ਾਰ ਕਰਦਾ ਪਿਆ ਕਿ ਮੇਰੀ ਜੇਬ ਵਿੱਚ ਪੈਸੇ ਹੋਣ, ਮੈਂ ਕੋਈ ਨਵੀਂ ਚੀਜ਼ ਖਰੀਦਾਂ, ਉਹ ਨਾਗਰਿਕ ਜਿਹੜਾ ਭੁੱਖਮਰੀ ਦਾ ਸ਼ਿਕਾਰ ਹੈਗਾ, ਉਹ ਨਾਗਰਿਕ ਜਿਹੜਾ ਭੁੱਖਮਰੀ ਦਾ ਸ਼ਿਕਾਰ, ਗਰੀਬੀ ਦਾ ਸ਼ਿਕਾਰ ਹੈਗਾ, ਉਸ ਨਾਗਰਿਕ ਨੂੰ ਇਹ ਕਿਹੋ ਜਿਹੇ ਕਾਨੂੰਨਾਂ ਦੇ ਵਿੱਚ ਉਲਝਾਉਣ ਦੀ ਕੋਸ਼ਿਸ਼ ਹੈ? ਕਿ ਇਹ ਸਵਾਲ ਆਪਣੇ ਆਪ ਵਿੱਚ ਬਹੁਤ ਵੱਡਾ ਹੈਗਾ, ਕਿਤੇ ਜਿਹੜੀ ਇਕਨੋਮਿਕ ਕ੍ਰਾਈਸਿਸ ਹੈਗਾ ਉਸ ਡਿਬੇਟ ਨੂੰ ਪਾਸੇ ਤਾਂ ਨਹੀਂ ਕੀਤਾ ਜਾ ਰਿਹਾ ਹੈਗਾ? ਬਹੁਤ ਸਾਰੇ ਇਹੋ ਜਿਹੇ ਸਵਾਲ ਵੀ ਹੈ ਕਿ ਜਿਹੜਾ ਸਵਾਲ ਇੱਥੇ ਇਸ ਪੈਨਲ ਦੇ ਵਿੱਚ ਚੁੱਕਿਆ ਗਿਆ ਕਿ ਵੋਟ ਬੈਂਕ ਨਾਲ ਦਾ ਕਨੈਕਸ਼ਨ ਹੈਗਾ, ਉਸ ਵੋਟ ਬੈਂਕ ਦੇ ਕਨੈਕਸ਼ਨ ਨੂੰ ਅਤੇ ਉਸ ਹਿੰਦੂ ਰਾਸ਼ਟਰ ਵੱਲ ਵੱਧ ਦੇ ਕਦਮਾਂ ਨੂੰ ਵੀ ਸਮਝਣਾ ਪਵੇਗਾ, ਤਾਂ ਹੀ ਸਵਾਲ ਅਸੀਂ ਪੁੱਛ ਰਹੇ ਹਾਂ, ਨਾਗਰਿਕਤਾ ਕਾਨੂੰਨ 'ਤੇ ਕਲੇਸ਼ ਹੈ ਕਿਉਂ? ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਸਵਾਲ ਇੱਕੋ ਹੀ ਪੁੱਛ ਰਿਹਾ, ਵੱਡਾ ਸਵਾਲ ਇਹ ਪੁੱਛ ਰਿਹਾ, ਕੇਂਦਰ ਸਰਕਾਰ ਦੇ ਨਾਗਰਿਕਤਾ ਕਾਨੂੰਨ ਅਤੇ ਸੂਬਾ ਸਰਕਾਰਾਂ ਦੀ ਨਾਂ ਵਿੱਚ ਕਿੰਨਾ ਦਮ ਹੈਗਾ? ਸੰਧੂ ਸਾਹਿਬ ਕੀ ਕਹਿਣਾ ਚਾਹ ਰਹੇ ਸੀ? ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਗੱਲ ਇਹ ਬਈ BJP ਸਰਕਾਰ ਜਿਹੜੀ ਇਸ ਵੇਲੇ ਸੈਂਟਰ 'ਤੇ ਕਾਬਜ਼ ਹੈ, ਉਹਨਾਂ ਦੀ ਸੋਚ ਔਰ ਨੀਤੀ ਜਿਹੜੀ ਆ ਇੱਕੋ ਹੀ ਪਾਸੇ ਜਾ ਰਹੀ ਆ। ਜਿੱਥੇ ਵੀ ਘੱਟ ਗਿਣਤੀ ਉਹ ਮਹਿਸੂਸ ਕਰ ਰਹੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਕਵਰ ਕਰਨ ਵਾਸਤੇ ਇੱਦਾਂ ਦੇ ਕਾਨੂੰਨ ਹਮੇਸ਼ਾ ਲਿਆਉਣ ਵਿੱਚ ਸੋਚ ਲੱਗੀ ਰਹਿੰਦੀ ਉਹਨਾਂ ਦੀ। ਇਹ ਵੀ ਜਿਹੜਾ ਉਹਨਾਂ ਲਿਆਂਦਾ ਬਿਲਕੁਲ ਇਸੇ ਕਰਕੇ ਲਿਆਂਦਾ ਵੀ ਜਿਹੜੇ ਹਿੰਦੂ ਨੇ ਜੇ ਉੱਥੇ ਜ਼ਿਆਦਾ ਸਨ, ਉਹਨਾਂ ਨੂੰ ਇਹਨਾਂ ਨੂੰ ਨਾਗਰਿਕਤਾ ਦੇ ਕੇ ਅਤੇ ਪੋਲੀਟੀਕਲ ਫਾਇਦਾ ਲੈਣਾ ਚਾਹੁੰਦੇ ਨੇ। ਲੇਕਿਨ ਇਹ ਸਾਰੇ ਮਸਲੇ 'ਤੇ ਜਿਹੜਾ ਸਵਾਲ ਉੱਠਦਾ ਉਹ ਇਹ ਹੈ ਵੀ ਜਿਹੜਾ ਆਪਣਾ ਸੈਕੂਲਰ ਫੈਬਰਿਕ ਆ, ਕਿਉਂਕਿ ਇਹ ਡਾਇਵਰਸਿਟੀ ਦੇ ਵਿੱਚ ਆਪਾਂ ਇਕੱਠੇ ਹੁੰਦੇ ਹਾਂ, ਸਾਰੇ ਹਿੰਦੂ ਵੀ ਨੇ, ਮੁਸਲਿਮ ਵੀ ਨੇ, ਸਿੱਖ ਵੀ ਨੇ। ਸੈਕੂਲਰ ਫੈਬਰਿਕ ਤੁਸੀਂ ਬਚਾਇਆ ਸੀ ਸੰਧੂ ਸਾਹਿਬ, ਮੈਨੂੰ ਨਾ ਯਾਦ ਕਰਾਓ, ਉਹ ਦਿਨ ਮੈਂ ਇੱਥੇ ਨਹੀਂ ਲਿਆਉਣਾ ਚਾਹੁੰਦਾ। ਦੇਖੋ ਤੇ ਗਲਤੀ ਸੈਕੂਲਰ ਫੈਬਰਿਕ ਤੁਹਾਨੂੰ ਯਾਦ ਰਿਹਾ ਸੀ? ਜਿਹੜੀ ਗਲਤੀ ਹੋ ਗਈ ਉਹ ਤਾਂ ਮਾਫੀ ਵੀ ਮੰਗੀ ਜਾ ਚੁੱਕੀ ਹੈ। ਨਹੀਂ, ਉਸ ਗਲਤੀ ਦੀ ਮਾਫੀ ਨਾਲ ਸਰ ਜੂਗਾ ਸੰਧੂ ਸਾਹਿਬ? ਨਹੀਂ ਸਰਦਾ, ਮੈਂ ਤਾਂ ਕਹਿੰਦਾ ਨਹੀਂ ਹੋਣੀ ਚਾਹੀਦੀ। ਤੁਸੀਂ ਜਦੋਂ ਇਹ ਦਲੀਲ ਦਿੰਦੇ ਹੋ ਨਾ ਸੈਕੂਲਰ ਫੈਬਰਿਕ, ਮੈਂ ਤਾਂ ਕਹਿੰਦਾ ਨਹੀਂ ਹੋਣੀ ਚਾਹੀਦੀ। ਇਹ ਅਕਾਲੀ ਦਲ ਨੂੰ ਸਵਾਲ ਕਰਨਾ ਚਾਹੀਦਾ, ਪਰ ਮੈਂ ਨਹੀਂ ਚਾਹੁੰਦਾ ਡਿਬੇਟ ਉਧਰਲੇ ਪਾਸੇ ਜਾਵੇ, ਪਰ ਇਹ ਸਵਾਲ ਤੁਹਾਨੂੰ ਇਹ ਸਵਾਲ ਦਾ ਜਵਾਬ ਤੁਹਾਨੂੰ ਦੇਣਾ ਪਊਗਾ। ਕੁਐਸਚਨ ਇਹ ਆ ਵੀ ਜੇ ਗਲਤੀ ਕੀਤੀ ਹੈ ਤਾਂ ਫਿਰ ਦੁਬਾਰਾ ਉਹੀ ਗਲਤੀ ਹੋਣੀ ਚਾਹੀਦੀ, ਕਿਉਂਕਿ ਸਰਕਾਰ ਨੇ ਵੀ ਕੀਤੀ, ਕਿਉਂਕਿ ਤੁਸੀਂ ਉਹ ਲਕੀਰ ਬਣਾ ਕੇ ਦਿੱਤੀ ਹੈ, ਉਸ ਤੋਂ ਬਾਅਦ ਬਹੁਤ ਕੁਝ ਹੋਇਆ। ਨਹੀਂ ਜੀ, ਤੁਸੀਂ ਉਹ ਲਕੀਰ ਬਣਾ ਕੇ ਦਿੱਤੀ ਹੈ ਸੰਧੂ ਸਾਹਿਬ, ਤੁਹਾਨੂੰ ਐਕਸੈਪਟ ਕਰਨਾ ਪਊਗਾ। ਮਨਮੋਹਨ ਸਿੰਘ ਖਰਾ ਨੇ ਜਿਹੜੀ ਗੱਲ ਕਹੀ ਹੈ ਉਹ ਅੱਧਾ ਬਿਆਨ ਨਹੀਂ ਸੀ, ਪੂਰਾ ਬਿਆਨ ਸੀ। ਮੈਂ ਉਸਨੂੰ ਪੂਰਾ ਬਿਆਨ ਸਮਝਦਾ। ਮੈਂ ਤੁਸੀਂ ਗੱਲ ਬਿਲਕੁਲ ਠੀਕ ਕਹਿ ਰਹੇ ਹੋ, ਲੇਕਿਨ ਹੁਣ ਕੁਐਸਚਨ ਇਹ ਹੈ ਵੀ ਜੇ ਪਿਛਲੀ ਗੱਲ ਨੂੰ ਤੇ ਆਪਾਂ ਨੂੰ ਕਿਸੇ ਨਾ ਕਿਤੇ ਭੁੱਲਣਾ ਪਊਗਾ ਕਿ ਨਹੀਂ ਭੁੱਲਣਾ ਪਊਗਾ? ਅਗਾਹ ਸੋਚ ਨਹੀਂ ਭੁੱਲਿਆ ਨਹੀਂ ਜਾ ਸਕਦਾ। ਮੈਂ ਸਹਿਮਤ ਨਹੀਂ ਭੁੱਲਿਆ ਜਾ ਸਕਦਾ, ਇਹ ਤੁਹਾਡੀ ਸਟੇਟਮੈਂਟ ਤੁਹਾਨੂੰ ਵਾਪਸ ਲੈਣੀ ਪਊਗੀ। ਨਹੀਂ ਸੰਧੂ ਸਾਹਿਬ, ਨਹੀਂ ਭੁੱਲਿਆ ਜਾ ਸਕਦਾ, ਨਾ ਇਹ ਸਟੇਟਮੈਂਟ ਤੁਸੀਂ ਵਾਪਸ ਲਓ ਸੰਧੂ ਸਾਹਿਬ, ਇਹ ਸਟੇਟਮੈਂਟ ਵਾਪਸ ਲਓ, ਇਹ ਸਟੇਟਮੈਂਟ ਐਕਸੈਪਟੇਬਲ ਨਹੀਂ ਹੈ ਸੰਧੂ ਸਾਹਿਬ। ਨਹੀਂ,
घटनावां दंगे होए है उदो नसलकुशी हुई सी कतलेआम होया सीगा उस तो बाद लकीर इहो जी खिची गई अज तक वंडियां पै रहियां। प्रसम जी सिंह ठीक है जिथे फसल अज फिरकू की इस किस्म की धार्मिक फिरकूवाद की फसल बीज रही है घनी खेती कर रही है बीजेपी उदी ग्राउंड जी तैयार करके तो कांग्रेस ने दिती ये कोई दो राय नहीं हैगी इन्हों का किसी न किसी तरीके नहीं तो आर एस एस का एजेंडा कित ओवरनाइट नहीं इतने कामयाब हो गया छो नागपुर जो इन्ना चर केसरी झंडा रहा तो तिरंगा कभी झुलिया नहीं इन्हों के सामने इन्हों नहीं दिखता भी कल की होगा देश का इन्हों ने किसी न किसी तरीके बिल्कुल ठीक कोई स्टैंड स्पष्ट नहीं किया बिल्कुल इस गल स्टैंड स्टैंड क्लीयर कर रहे हैं उस गल स्टैंड क्यों नहीं क्लीयर करते सोशल फैब्रिक की गल करते जो घट गिनतियां की गल करते हो ठीक है पर जो अज का इशू मैं उत्ते दो गल्लां करनियां चाहुंदा एक तो बार बार जिहड़ा ना वो गरीब जिहड़े इत्थे लचार हो के अपने देशों तो भुखमरी दे गरीबी दे मारे हुए इत्थे साडे आ जांदे काम करन लई कि इत्थे थोड़ा जिहा हालात ठीक हुंदे आ उहनूं असीं घुसपैठिए कहिंदे आ ते असीं देश विदेश असीं मनुखता भुल्ले जांदे आ इंसानियत भुल्ली जांदे आ बीजेपी उन्हां नूं कुछ बैठिए कहे कहे आपां क्यों कुछ बैठिए उन्हां नूं कहिंदे साडे बच्चे नहीं बाहर जांदे असीं मैक्सीको राहीं जा नहीं रहे वापस आउंदे कि नहीं जिहड़े फड़े जांदे कोई राह च मरदे कोई माल्टा ट्रैजडी किवें भुल गए असीं कुछ बैठिए नहीं हैगे ये गल्लां करनियां एक एक मतलब बहुत ही किसी किस्म का किसी के उत्ते धब्बा लाने वाली गल है कि असीं तुसीं अनवांटड लोग हैगे वो कित्थे जाण जिहड़े गरीब लोग है धरती दे उत्ते। दूसरी गल अफगानिस्तान का 75,000 का की बनूगा तुम उन्हों का की करता किहड़ा कह रहा मैं तो कहना तुम घुट घुस बैठिए तो तुम कह रहे हैं असं तो कहने सारे जहान लिया के इतने सिटीजनशिप दे दो पर तुम ये ना करो इतने कालियां दो चिट्टियां दो जिन्हों जिन्हों देनी है तुम दो पर तुम तो कह रहे कि कुछ देनी है कुछ नहीं देनी ये साढ़े देश का दुनिया के कहो जि इमेज जाऊगा उत्तर यूएस अमेरिका सारे जापान जो रैक्ट किया है बिल्कुल ठीक है बिल्कुल ठीक है अबे ने कहता कि मैं नहीं जाता आसाम उन्होंने मिनिस्टर ने कहता उन्होंने कैंसल करती अपनी विजिट अजय ये शुरुआत है मैं तुम्हें अगली प्लैन दस दिना मैं दो लाइनों तुम्हें अगली प्लैन इन्हों की है इन्होंने यूटी च कन्वर्ट क्यों किया जिन्होंने जम्मू कश्मीर नू लद्दाख ने विरोधता करनी शुरू करती उन्होंने पता लग गया कि जो नॉर्थ ईस्ट में होया साडे नाल होने वाला उत्थे जाके उन्होंने हिंदू बहु गिणती तो लद्दाखी घट गिणती बनाया जाऊगा वो कह रहे सानू सिक्स शड्यूल च बना के सानू भी सिक्योर करो वो सिक्योर नहीं महसूस कर रहे कल जो भंगड़े पा रहे थे खुशियां मना रहे थे धारा 370 हटने की यूटी बन गई यूटी बन गई हुण क्यों प्रोटेस्ट कर रहे हुण कीते ना प्रोटेस्ट। दूजी गल अगली जिहड़ी शिवसेना की सॉरी शिवसेना नहीं जिहड़ी आर एस एस की बीजेपी की तैयारी है ये पीओके नूं किवें अपने कब्जे च करना ओदियां तैयारियां हो गईयां और कश्मीर राय यूटी बनाउण दा एक परपज ये आ कि असीं सीधा डायरैक्ट बिना किसी नूं पुछिआं जिहड़ी आ स्पीड दे नाल उत्थे पहुँच सकदे आ और मैनूं लगदा कि ये बहुत ही होर भी देश दे विच एक मंदभागी घटना होगी जे इस किस्म दा एडवेंचरिज़म करदे आ। अर्जुन क्लियर सवाल हैगा तुसीं कह रहे सी कि मुस्लिम भाईचारे नूं इस विच शामिल करना चाहिए अकाली दल दा स्टैंड हैगा मंग हैगी आ तुहानूं लगदा कि कश्मीर दे विच मुसलमान भाईचारा कितने परेशान है धारा 370 तो बाद के पी जी मैं दो चीज़ों का जरूर जवाब दे दें पहली गल तो जिवें कहिंदे आ कि सानूं कोई प्रॉब्लम नहीं मैं इन्हां नूं मनजीत सिंह जी नूं दोबारा यह गल कहना कि जिहड़ी चीज़ मिल गई पहला उहदा स्वागत करो दूजी की लड़ाई लड़ो तुसीं इहनूं तां टोटली नकारता कि जी जिहड़े साडे सिख भरावां लई होया इहनूं नकार दो। दूजी गल कश्मीर दे विच मैं फिर दोबारा कहना कि अकाली दल का टोटल स्पष्ट स्टैंड है कि अगर उत्थे घट गिणतियां दे नाल कोई भी अत्याचार हो रहा वो गलत है वो नहीं होना चाहिए अकाली दल अपने स्टैंड ते स्पष्ट है अगर हो रहा है तो नहीं होना चाहिए सारयां दी सुरक्षा हिंदुस्तान के हर एक नागरिक की सुरक्षा सरकार की जिम्मेवारी। सवालदार सवाल ले लिए कलेर साहब तुसीं पता किया उत्थे कश्मीर दे विच घट गिणती परेशान तो नहीं है के पी जी जिन्ना क्योंकि आप घट गिनती हतैशी कहने हो कोई अकाली दल का नुमाइंदा उत्थे जाके पता करके आया जानू भी जाने की इजाजत नहीं है उत्थे
ਜਾਂ ਤੁਸੀਂ ਪੁੱਛਿਆ ਸੀ ਤੁਹਾਨੂੰ ਜਾਣ ਦੀ ਇਜਾਜ਼ਤ ਨਹੀਂ ਮਿਲੀ। ਕੇਪੀਜੀ ਤੋਂ ਦੇਖੋ ਫਿਰ ਉੱਥੇ ਗੱਲ ਆ ਜਾਂਦੀ ਹੈ, ਕੁਛ ਸਟੈਪ ਹੁੰਦੇ ਆ ਜਿਹੜੇ ਸਰਕਾਰੀ, ਤੁਸੀਂ ਹਲੇ ਉੱਥੇ ਪ੍ਰੀਵੈਂਟਿਵ ਮੈਜਰਸ ਚੱਲ ਰਹੇ ਨੇ, ਪ੍ਰੀਵੈਂਟਿਵ ਮੈਜਰਸ ਨੂੰ ਤੁਸੀਂ ਇਹ ਮੇਰਾ ਸਵਾਲ ਇਹ ਨਹੀਂ ਸੀ ਮੇਰੇ ਸਵਾਲ ਨੂੰ ਤੁਸੀਂ ਕਿਉਂ ਤੈਅ ਕਰਦੇ ਪਏ ਹੋ, ਤੁਸੀਂ ਇਹ ਕਹਿ ਦਿਓ ਮੈਂ ਜਵਾਬ ਨਹੀਂ ਦੇਣਾਗਾ। ਮੇਰਾ ਸਵਾਲ ਇਹ ਹੈ ਕਿ ਅਕਾਲੀ ਦਲ ਨੇ ਕੋਸ਼ਿਸ਼ ਕੀਤੀ ਕਿ ਕਸ਼ਮੀਰ ਦੇ ਵਿੱਚ ਜਾਣ ਦੀ, ਤੁਸੀਂ ਘੱਟ ਗਿਣਤੀ ਦੇ ਹਿਤੈਸ਼ੀ ਕਹਿੰਦੇ ਨਾ ਆਪਦੇ ਆਪ ਨੂੰ, ਤੁਸੀਂ ਕਹਿ ਰਹੇ ਮੁਸਲਿਮ ਭਾਈਚਾਰੇ ਨੂੰ ਸ਼ਾਮਿਲ ਕਰਨਾ ਚਾਹੀਦਾ ਇਹਦੇ ਵਿੱਚ, ਉਸ ਜਗ੍ਹਾ ਨੂੰ ਸਥਾਪਿਤ ਕਰਨ ਦੇ ਲਈ, ਉਸ ਜਗ੍ਹਾ ਨੂੰ ਅੱਗੇ ਵਧਾਉਣ ਦੇ ਲਈ, ਉਸ ਸਟੈਂਡ ਨੂੰ ਅੱਗੇ ਕਰਨ ਦੇ ਲਈ ਕੀ ਅਕਾਲੀ ਦਲ ਨੇ ਅਪਰੋਚ ਕੀਤਾ ਕਸ਼ਮੀਰ ਦੇ ਵਿੱਚ? ਕੇਪੀ ਜੀ ਉੱਥੇ ਹਾਲਾਤ ਹੁਣ ਨੋਰਮਲ ਹੋਣੇ ਸ਼ੁਰੂ ਹੋਏ ਨੇ, ਪਹਿਲਾਂ ਉੱਥੇ ਪ੍ਰੀਵੈਂਟਿਵ ਮੈਜਰਸ ਚੱਲ ਰਹੇ ਸੀਗੇ। ਸੋ ਮੈਂ ਫਿਰ ਦੁਬਾਰਾ ਕਹਿਣਾ ਕਿ ਅਕਾਲੀ ਦਲ ਆਪਣੇ ਸਟੈਂਡ 'ਤੇ ਬਿਲਕੁਲ ਸਪਸ਼ਟ ਹੈ, ਕਿਸੇ ਵੀ ਘੱਟ ਗਿਣਤੀ ਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਹਿੰਦੁਸਤਾਨ ਦੇ ਵਿੱਚ। ਇਹੀ ਗੱਲ ਹੈ ਕਿ ਅਸੀਂ ਬਿੱਲ ਦੇ ਵਿੱਚ ਵੀ ਕਹਿ ਰਹੇ ਕਿ ਮੁਸਲਮਾਨਾਂ ਨੂੰ ਵੀ ਇਹਦੇ ਵਿੱਚ ਲਿਆਓ, ਜਿਨ੍ਹਾਂ ਨੂੰ ਬੈਨੀਫਿਟ ਮਿਲ ਗਿਆ ਉਹਦਾ ਸਵਾਗਤ ਹੈ, ਪਰ ਸੋਧ ਕਰਕੇ ਜਿਹੜੇ ਰਹਿ ਗਏ ਉਹਨਾਂ ਨੂੰ ਵਿੱਚ ਲੈ ਕੇ। ਨਿਰਦਰ ਸਾਹਿਬ, ਆਮ ਆਦਮੀ ਪਾਰਟੀ ਮੁਸਲਿਮ ਭਾਈਚਾਰੇ ਦੇ ਨਾਲ ਖੜੀ ਹੈ ਕਿ ਜਿਹੜੇ ਸ਼ਰਨਾਰਥੀ ਹੈਗੇ, ਮੁਸਲਿਮ ਸ਼ਰਨਾਰਥੀ, ਉਹਨਾਂ ਨੂੰ ਇਹਦੇ ਵਿੱਚ ਸ਼ਾਮਿਲ ਕਰਨਾ ਚਾਹੀਦਾ, ਇਹੀ ਕਹਿ ਰਹੇ ਹੋ ਨਿਰਦਰ ਸਾਹਿਬ? ਸਵਾਲ ਲੈ ਲਓ ਕਿ ਤੁਸੀਂ ਕਸ਼ਮੀਰ ਦੇ ਵਿੱਚ ਜਾ ਕੇ ਮੁਸਲਿਮ ਭਾਈਚਾਰੇ ਦੇ ਨਾਲ ਖੜੇ ਹੋ, ਉਹਨਾਂ ਦਾ ਪਤਾ ਲਿੱਤਾ? ਦੇਖੋ, ਆਮ ਆਦਮੀ ਪਾਰਟੀ ਜਿੱਥੋਂ ਤੱਕ ਇਸ ਬਿੱਲ ਦਾ ਸੰਬੰਧ ਹੈਗਾ, ਬਿਲਕੁਲ ਜਿਹੜਾ ਹੈਗਾ ਅਸੀਂ ਕਹਿੰਦੇ ਹੈਗੇ ਹਾਂ ਇਹ ਧਰਮ ਨਿਰਪੱਖ ਜਿਹੜਾ ਹੈਗਾ ਹੋਣਾ ਚਾਹੀਦਾ, ਇਹਦੇ ਵਿੱਚ ਧਰਮ ਦੀ ਕੋਈ ਕੰਡੀਸ਼ਨ ਨਹੀਂ ਹੋਣੀ ਚਾਹੀਦੀ। ਇਸ ਕਰਕੇ ਅਸੀਂ ਕਹਿੰਦੇ ਕਿਉਂਕਿ ਇਹ ਬੇਸਿਕਲੀ ਸਾਨੂੰ ਇਸ ਦੇ ਵਿੱਚ ਇਹਨਾਂ ਦੀ ਰਾਜਨੀਤਿਕ ਅਤੇ ਹਿੰਦੂ ਏਜੰਡੇ ਵੱਲ ਆਉਂਦੀ ਹੈ। ਮੈਂ ਉਸੇ ਗੱਲ 'ਤੇ ਆ ਰਿਹਾ ਹਾਂ। ਉਸ ਤੋਂ ਪਹਿਲਾਂ ਜੇਕਰ ਇਹਨਾਂ ਦੀ ਮਨਸ਼ਾ ਇਹ ਨਾ ਹੁੰਦੀ, ਇਹਦਾ ਰਾਜਨੀਤਿਕ ਪਹਿਲੂ ਨਾ ਹੁੰਦਾ, ਤਾਂ ਜਿਹੜੇ ਸਾਡੇ ਆਲੇ ਦੁਆਲੇ ਜਿਵੇਂ ਅਫਗਾਨਿਸਤਾਨ ਹੈ, ਪਾਕਿਸਤਾਨ ਹੈ, ਬੰਗਲਾਦੇਸ਼ ਹੈ, ਉਹਨਾਂ ਦੇ ਜਿਹੜੇ ਘੱਟ ਗਿਣਤੀਆਂ ਦੇ ਜਿਹੜੀ ਜਿਹੜੇ ਹੈਗੇ ਆ ਤਸ਼ੱਦਦ ਦਾ ਸ਼ਿਕਾਰ ਲੋਕ ਨੇ, ਉਹਨਾਂ ਦਾ ਜਿਹੜੀ ਗਿਣਤੀ ਇਹਨਾਂ ਨੇ ਸਿਰਫ 2014 ਤੱਕ ਹੀ ਕਿਉਂ ਲਈ ਹੈ, ਛੋਟ ਕਿਉਂ ਦਿੱਤੀ ਹੈ 2014 ਤੋਂ ਬਾਅਦ ਕਿਉਂ ਨਹੀਂ? ਫਿਰ ਦੂਸਰੀ ਗੱਲ, ਜਿਹੜੇ ਉੱਤਰ ਪੂਰਬ ਦੇ ਜਿਹੜੇ ਕਿ ਪਹਾੜੀ ਸੂਬੇ ਹੈਗੇ ਆ, ਸਾਰੇ ਸੂਬਿਆਂ 'ਚ ਇਹਨਾਂ ਨੇ ਲਾਗੂ ਕਿਉਂ ਨਹੀਂ ਕੀਤਾ? ਬਹੁਤ ਸਾਰੇ ਕੁਐਸਚਨ ਹੈਗੇ ਆ। ਉਹ ਸਵਾਲ ਕਰ ਲਿਆ ਤੁਸੀਂ, ਮੇਰੇ ਸਵਾਲ ਦਾ ਜਵਾਬ ਹੀ ਦਿਓ। ਦੱਸੋ, ਕਸ਼ਮੀਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਅਪਰੋਚ ਕੀਤਾ, ਜਾਂ ਆਮ ਆਦਮੀ ਪਾਰਟੀ ਨੂੰ ਲੱਗਦਾ ਕਿ ਕਸ਼ਮੀਰ ਵਿੱਚ ਜੋ ਇਹ ਸਵਾਲ ਚੁੱਕੇ ਜਾ ਰਹੇ ਹੈਗੇ ਉਹਨਾਂ ਸਵਾਲਾਂ ਵਿੱਚ ਕੋਈ ਦਮ ਨਹੀਂ ਹੈ? ਵੀ ਮੈਨੂੰ ਲੱਗਦਾ ਤੁਸੀਂ ਜਾਣੀ ਕਿ ਸਾਡੇ ਜਿਹੜੇ MP ਨੇ ਸੰਜੇ ਸਿੰਘ ਜੀ, ਉਹਨਾਂ ਦਾ ਬਿਆਨ ਸ਼ਾਇਦ ਤੁਸੀਂ ਉਹਨਾਂ ਦੇ ਨਹੀਂ ਸੁਣਿਆ। ਸਾਡਾ ਸਟੈਂਡ ਉੱਥੇ ਬਿਲਕੁਲ ਕਲੀਅਰ ਹੈਗਾ ਕਿ ਨਹੀਂ ਯਾਰ। ਮੈਂ ਸਵਾਲ ਹੋਰ ਕੀਤਾ, ਤੁਸੀਂ ਉੱਥੇ ਜਾ ਕੇ ਕੋਈ ਪਤਾ ਲਿਆ ਉਹਨਾਂ ਲੋਕਾਂ ਦਾ? ਨਹੀਂ, ਅਸੀਂ ਉੱਥੇ ਜਾ ਕੇ ਪਤਾ ਲਿਆ। ਚਲੋ, ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਇਹ ਸਿਆਸਤ ਨੂੰ ਚੰਗੀ ਤਰ੍ਹਾਂ ਸਮਝਿਆ ਕਰੋ, ਜੇ ਸਿਆਸਤ ਨੂੰ ਚੰਗੀ ਤਰ੍ਹਾਂ ਸਮਝਣਾ ਤਾਂ ਉਹਨਾਂ ਸਵਾਲਾਂ ਦੇ ਜਵਾਬ ਜਿਹੜੇ ਮਿਲਦੇ ਆ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਸੁਣਿਆ ਕਰੋ। ਜੋ ਤੁਸੀਂ ਸਵਾਲ ਸੁਣੋਗੇ, ਜਵਾਬ ਸੁਣੋਗੇ, ਤੁਹਾਨੂੰ ਪਤਾ ਲੱਗ ਜੂਗਾ ਇਹ ਸਿਆਸਤ ਅਸਲ ਵਿੱਚ ਚਾਹੁੰਦੀ ਕੀ ਹੈ, ਕੀ ਹੈ, ਨਾਗਰਿਕਤਾ ਕਾਨੂੰਨ 'ਤੇ ਕਲੇਸ਼ ਕਿਉਂ ਪਿਆ। ਬ੍ਰੇਕ ਤੋਂ ਵਾਪਸ ਆ ਰਹੇ ਸਵਾਲ ਇੱਕ ਬੱਚੇ, ਕਹਿੰਦੇ ਸਰਕਾਰ ਦੇ ਨਾਗਰਿਕਤਾ ਕਾਨੂੰਨ ਅਤੇ ਸੂਬਾ ਸਰਕਾਰਾਂ ਦੀ ਨਾਂ ਵਿੱਚ ਕਿੰਨਾ ਦਮ ਹੈ? ਸਾਡਾ ਸਵਾਲ ਬੜਾ ਸਧਾਰਨ ਹੈਗਾ। ਪ੍ਰਸਮਜੀਤ ਸਿੰਘ, ਮੇਰਾ ਇਹੀ ਸਵਾਲ ਹੈ ਦੁਬਾਰਾ, ਫਿਰ ਮੈਂ ਤੁਹਾਨੂੰ ਪੁੱਛ ਰਿਹਾ, ਜੋ ਕੈਪਟਨ ਅਮਰਿੰਦਰ ਸਿੰਘ ਨੇ ਸਟੈਂਡ ਲਿੱਤਾ ਜਾਂ ਵੈਸਟ ਬੰਗਾਲ ਦੀਆਂ ਕੇਰਲਾ ਨੇ ਸਟੈਂਡ ਲਿੱਤਾ ਹੈਗਾ, ਉਹ ਸਟੈਂਡ ਕਿਤੇ ਖੜੂਗਾ? ਕਿਉਂਕਿ ਉਹ ਸਟੈਂਡ ਦੇ ਜਵਾਬ ਦੇ ਵਿੱਚ ਵਾਰ ਵਾਰ ਇਹ ਬਿਆਨ ਆ ਰਹੇ ਆ, ਸਰਕਾਰ ਵੱਲੋਂ ਇਹ ਬਿਆਨ ਆ ਚੁੱਕਿਆ ਕਿ ਸੂਬਿਆਂ ਨੂੰ ਇਹ ਲਾਗੂ ਕਰਨਾ ਹੀ ਪਵੇਗਾ। ਚਾਹੇ ਉਹ ਤੁਸੀਂ ਇਸ ਤੋਂ ਪਹਿਲਾਂ ਉਦਾਹਰਣ ਵੀ ਚੱਕ ਲਓ, ਟ੍ਰੈਫਿਕ ਰੂਲਸ ਵਾਲੇ ਜਿਹੜੀ ਉਦਾਹਰਣ ਸੀਗੀ ਉਦੋਂ ਵੀ ਕੁਛ ਵਿਰੋਧ ਹੋਇਆ ਸੀ, ਪਰ ਆਪਦੇ ਸੂਬਿਆਂ ਨੂੰ ਜਿਹੜੇ ਅਧਿਕਾਰ ਹੈਗੇ ਉਹਦੇ ਵਿੱਚ ਕਾਨੂੰਨ ਦੇ ਹਿਸਾਬ ਦੇ ਨਾਲ ਉਹ ਅਧਿਕਾਰ ਉਹਨਾਂ ਨੇ ਕਿਸ ਤਰੀਕੇ ਨਾਲ ਲਾਗੂ ਕਰਨੇ ਆ ਉਹ ਉਦੋਂ ਬਾਅਦ ਕੀਤੇ ਆ। ਦੇਖੋ, ਇਹ ਪੰਜਾਬ ਵੀ ਸ਼ਾਮਿਲ ਹੈ, ਇਹ ਇੱਕ ਸੱਤਾ ਦੇ ਕੇਂਦਰੀਕਰਨ ਅਤੇ ਸੱਤਾ ਦੇ ਵਿਕੇਂਦਰੀਕਰਨ ਸੰਘੀ ਢਾਂਚੇ ਦੇ ਵਿਚਾਲੇ ਦੀ ਲੜਾਈ ਆ, ਇੱਕ ਲੀਕ ਹੈਗੀ ਆ, ਜੋ ਧੱਕੇ ਦੇ ਨਾਲ ਜਿਵੇਂ ਸੀਟਾਂ ਲੈ ਕੇ ਜਿਵੇਂ ਇਲੈਕਸ਼ਨ ਜਿੱਤ ਕੇ BJP ਨੇ ਜਾਂ NDA ਨੇ ਆਪਣਾ ਹੁਣ ਜਿਹੜਾ ਲਗਾਤਾਰ ਧੱਕਾ ਕਰਨਾ ਸ਼ੁਰੂ ਕਰ ਦਿੱਤਾ ਨੌਰਥ ਵੈਸਟ ਤੋਂ ਲੈ ਕੇ ਨੌਰਥ ਈਸਟ ਤੱਕ, ਉਹਦੇ ਵਿਰੁੱਧ ਕੋਈ ਤਾਂ ਆਵਾਜ਼ ਉੱਠਣੀ ਚਾਹੀਦੀ ਆ। ਸਵਾਲ ਇਹ ਨਹੀਂ ਹੁੰਦਾ ਕਿ ਉਹਦੀ ਲੀਗੈਲਿਟੀ ਕੀ ਹੋਊਗੀ, ਕਿ ਉਹਨੂੰ ਲਾਗੂ ਕਰ ਸਕੋਗੇ, ਕਿ ਤੁਸੀਂ ਜਿੱਤ ਜਾਓਗੇ ਕਿ ਕੁਝ ਹਾਰ ਜਾਓਗੇ, ਤੁਸੀਂ ਤੁਹਾਨੂੰ ਇਹਦੀ ਲੀਗੈਲਿਟੀ ਕਮਜ਼ੋਰ ਲੱਗਦੀ ਹੈ? ਮੈਨੂੰ ਦੇਖੋ, ਅਲਟੀਮੇਟਲੀ ਪਹਿਲੀ ਗੱਲ ਤਾਂ ਇਹਦੀ ਲੀਗੈਲਿਟੀ ਇਸ ਕਰਕੇ ਥੋੜ੍ਹੀ ਜਿਹੀ ਖਤਮ ਹੋ ਜਾਣੀ ਹੈ, ਸੁਪਰੀਮ ਕੋਰਟ 'ਚ 11 ਪਟੀਸ਼ਨਾਂ ਚਲੇ ਗਈਆਂ, ਤੁਸੀਂ ਆਪ ਹੀ ਦੱਸ ਦਿੱਤਾ ਉੱਥੇ। ਇਹ ਮੈਨੂੰ ਇਹ ਲੱਗਦਾ ਜੇ ਥੋੜ੍ਹੀ ਬਹੁਤ ਵੀ ਸੁਪਰੀਮ ਕੋਰਟ ਇਮਾਨਦਾਰ ਹੋਵੇ ਤਾਂ ਇਹ ਬਲੇਟੈਂਟ ਜਿਹੜੀ ਆ ਇਸ ਕਿਸਮ ਦੀ ਵਾਇਲੇਸ਼ਨ ਜਿਹੜੀ ਕਾਨਸਟੀਟਿਊਸ਼ਨ ਦੀ, ਕਿਉਂਕਿ ਸੁਪਰੀਮ ਕੋਰਟ ਦਾ ਕੰਮ ਆ ਕਿ ਉਸ ਦੀ ਬਚਾਅ ਕਰਨਾ, ਉਹ ਨਹੀਂ ਹੋਣ ਦੇਣਗੇ ਉਹਦੇ 'ਤੇ। ਇਹਦੇ 'ਤੇ ਇਹ ਜਿਹੜਾ ਜਿਹੜੀਆਂ ਦਲੀਲਾਂ ਆਰਟੀਕਲ 14 ਜਿਹੜੀਆਂ ਦਲੀਲਾਂ ਦਿੱਤੀਆਂ ਗਈਆਂ ਹੈਗੀਆਂ ਉਹ ਵੀ ਚੰਗੇ ਜਿਹੜੇ ਕਾਨੂੰਨ ਘਾੜੇ ਹੈਗੇ, ਨੀਤੀ ਘਾੜੇ ਹੈਗੇ, ਉਹਨਾਂ ਤੋਂ ਸਮਝ ਕੇ ਇਹਨਾਂ ਮੈਂਬਰ ਪਾਰਲੀਮੈਂਟਸ ਨੇ ਉੱਥੇ ਦਲੀਲਾਂ ਦਿੱਤੀਆਂ ਹੈਗੀਆਂ, ਉਹ ਕਹਿੰਦੇ ਆਰਟੀਕਲ 14 ਦੀ ਕੋਈ ਵਾਇਲੇਸ਼ਨ ਨਹੀਂ ਹੈਗੀ। ਤੁਹਾਨੂੰ ਲੱਗਦਾ ਕਿ ਆਰਟੀਕਲ 14 ਲਿਖਿਆ ਹੈ ਸੋਵਰਨ ਸੈਕੂਲਰ ਸੋਸ਼ਲਿਸਟਿਕ ਡੈਮੋਕਰੇਟਿਕ ਰਿਪਬਲਿਕ,
ठीक है ना। इस करके जे तुसी सैकुलर वर्ड तुहाडे प्रीएम्बल च ही लिखिया, बाकी लिबर्टी होर आर्टिकल 21 कई धारा दी हैगियां, होर भी धारावां दी वायलेशन आ, जानी जिहड़ी साडी बेसिक फिर असीं हौली हौली कि असीं हुण पाकिस्तान जां इहनूं हिंदू राष्ट्र बनावांगे, जे इस तरह ही करते रहेंगे सिलेक्टिव होवांगे धर्म के नाते असीं देश नूं चलावांगे तो फिर तो उधर नूं जावांगे। इस करके बेसिक जिहड़ी आ प्रॉब्लम ये इस गल दी आ। रही गल कि जिहड़े गए कि नहीं गए, मेरा ख्याल आ देखो सानूं तो नहीं सी जाण दित्ता, असीं जाण दी कोशिश कीती, सानूं फड़ के राह तों वापस करता सीगा। जे असी सच्ची ही उन्हां लोकां दे हमदर्द हां, ये किवें हो सकता साडा कोई रिश्तेदार होवे, साडा कोई भैण भरा होवे, होर कोई होवे, कि असी तड़फदे नहीं कि उन्हां दा हाल पुछिए। जे अकाली दल नूं एक बारी जरूर जाना चाहीदा सीगा, खैर जिहड़े इन्होंने तो हक च वोट पाती सी, आम आदमी पार्टी ने धारा 370 नूं हटाउण दे हक च वोट पाई आ, ये नहीं गए तो इन्हां नूं माफ आ। पर जिहड़े बंदे थोड़े जे इस गल चाहुंदे सीगे कि ये माड़ा हो रहा आ, भाई अकाली दल ने भी आ हक दे विच ही, पर घट्टो घट तुहानूं तुसीं बॉर्डर दे नाल आ, असीं बिल्कुल नाल लगदे, कोशिश जरूर करनी चाहीदी सी। ये बड़ी माड़ी गल है, इतिहास जिदन लिखिया जाऊगा, जिहड़े जदों लोक इहदे पत्रे फोलणगे तो इस गल च जरूर जाऊगा कि कैप्टन साहब ने की स्टैंड लिया, और जे असैंबली च इसका 2/3 मेजोरिटी ना पास करदे आ तो यह भी ऑन रिकॉर्ड होगा, क्योंकि फैडरल ढांचे को बचाने लिए कोई लड़े से। ठीक है, कलेर साहब जिहड़ा इस कानून की विरोधता करता पै, कि वह देश विरोधी है? मैं फिर दोबारा एक गल कह रहा जी कि मैं उन्होंने यही गल कहूँगा कि वह देश विरोधी है, पर बीजेपी के लीडर ये गल कह रहे हैं। अगर ये किसी को कोई कमी लग रही है, मैं फिर दोबारा कह रहा कि इन्हें चंगे तरीके पढ़िया जाए, और फिर दोबारा मैं फिर जिम्मे प्रोफेसर मनजीत सिंह जी ने कहा कि लीगली अगर तुसी मेरे नाल लीगल इस टॉपिक पर बहस करोगे तो आर्टिकल 14 की वायोलेशन नहीं हैगी। आर्टिकल 14 जिहड़ा हैगा थोड़े सिटीजन्स लिए है, मैं थोड़ी पहली गल ये दस दें। दूजी गल तुहानू किसी फिर दोबारा गल कहना कि इहदा स्वागत जे लीगैलिटी दी गल करदे हो, तुहानू किसी आर्टिकल की वायोलेशन लगती है 14 तो अलावा? ये आर्टिकल्स की वायोलेशन नहीं, के पी जी बहुत बरीकी समझने की लड़ है। मैं फिर दोबारा कह रहा कि ठीक है एक बयानबाजी करनी अड चीज़ है, पर मैं उरे ये गल कह रहा कि अगर किसी रिफ्यूजीज नूं तुसी सिटीजनशिप एक्ट दे विच लैके आ रहे हो, असी इस गल ते बिल्कुल स्टैंड करदे आ कि उहदे च मुसलमानां नूं भी इनकलूड किया जाना चाहिए सी, पर उरे आके अगर तुसी कॉन्स्टीट्यूशन दे आर्टिकल्स नूं, मैं फिर एक दोबारा यह गल कह रहा कि कॉन्स्टीट्यूशन के आर्टिकल उदों ही अपलाई होंगे जो तुसी सिटीजन बन गए इंडिया दे। क्लियर साहब मैंने एक चीज समझा दो, मैंने लगता तुसी थोड़े अज कन्फ्यूज लगते हो। नहीं मैं तुसी एक पासे कह रहे हो कोई वायलेशन नहीं हैगी, दूजे पासे तुसी मांग भी रख रहे हो। मांग है जिहड़ी वह संवैधानिक हुंदी है ना, संविधान दे आधार ती हुंदी है, संविधानक मांग है ना तुहाडी, नजायज मांग तो नहीं हैगी कि हैगी है? केपी जी मैनूं लगदा थोड़े तुसी अज कन्फ्यूज हो, मैं तो बहुत ज्यादा कन्फ्यूज रहना, मैं तो रोज रहना, अज नहीं रोज रहना। मैं थोनू एक गल कह रहा कि एक बिल आया उहदे च साडी इह मंग है कि इहदे च मुसलमानां नूं भी इनकलूड कीता जावे, उहदे नाल संविधानिक होण नाल बिल गैर संविधानिक नहीं हो जांदा। केपी जी ड्रॉ लाइन करनी, ठीक है तुहाडा आर्गूमेंट आ गया। संधू साहब हां जी, कैप्टन अमरिंदर सिंह जिहड़ा उन्होंने स्टैंड लिता हैगा, उन्होंने कैबिनेट मंत्रियों का भी उस तो बाद बयान आ गया कि असं उन्होंने नाल खड़े हैं, तुहाडी जिहड़ी कौमी लीडरशिप आ उन्होंने बयान आया है, क्या पंजाब विचों ये बयान किया जा रहा है कि कैप्टन अमरिंदर सिंह दा आपदा कोई स्टैंड नहीं हैगा, सिर्फ दिल्ली खुश करनी है तो कर रहे हैं बस? नहीं नहीं ਤੁਸੀਂ ਇਹ ਤਾਂ ਬਿਲਕੁਲ ਐਵੇਂ ਪਤਾ ਨਹੀਂ ਤੁਹਾਡੇ ਵਿਰੋਧੀ ਕਹਿ ਰਹੇ ਆ ਸੰਧੂ ਸਾਹਿਬ, ਕੋਈ ਵਿਰੋਧੀ ਸੁਣਦੇ ਨਹੀਂ ਮਿਲਦਾ? ਨਹੀਂ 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 ਵਿਰੋਧੀਆਂ ਦੀ ਚਲੋ ਹੋਰ ਗੱਲ ਹੁੰਦੀ ਹੈ, ਕੁਐਸਚਨ ਇਹ ਹੈ ਵੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਜਿਹੜੀ ਵੀ ਗੱਲ ਅੱਜ ਤੱਕ ਕਹੀ ਹੈ ਉਹਦੇ ਤੇ ਉਹਨਾਂ ਨੇ ਪੂਰੇ ਉਤਰਨ ਵਾਸਤੇ ਪੂਰੇ ਯਤਨਸ਼ੀਲ ਰਹੇ ਨੇ, ਔਰ ਉਹ ਪੰਜਾਬ ਦੇ ਹੱਕ ਵਿੱਚ ਔਰ ਦੇਸ਼ ਦੇ ਹੱਕ ਵਿੱਚ ਜਿਹੜੀਆਂ ਗੱਲਾਂ ਉਹ ਕਰਦੇ ਨੇ ਉਹ ਆਪਾਂ ਵਾਂਝੀਆਂ ਨਹੀਂ ਗਈਆਂ। ਪਿੱਛੇ ਜੇ ਜਦੋਂ ਆਪਣਾ ਮਸਲਾ ਆਇਆ ਸੀਗਾ ਕਰਤਾਰਪੁਰ ਜਾਣ ਦਾ ਵੀ ਉਹਨਾਂ ਕੁਛ ਆਪਣੇ ਵੱਲੋਂ ਸਵਾਲ ਜ਼ਰੂਰ ਖੜੇ ਕੀਤੇ ਸੀ, ਔਰ ਕਿਤੇ ਨਾ ਕਿਤੇ ਆ ਕੇ ਉਹਨਾਂ ਵੱਲ ਸਾਰੇ ਝੁਕਾਅ ਆਪਣਾ ਜਾਂਦਾ। ਮੇਰੇ ਤਿੰਨ ਬਿਆਨ ਮੈਂ ਯਾਦ ਕਰਾਂ ਤੁਹਾਨੂੰ, ਸੁਣ ਲਓ ਸੰਧੂ ਸਾਹਿਬ ਸੁਣ ਲਓ, ਫਿਰ ਜੇ ਤੁਸੀਂ ਮੈਨੂੰ ਯਾਦ ਕਰਾ ਰਹੇ ਹੋ ਮੈਂ ਤੁਹਾਨੂੰ ਯਾਦ ਕਰਾ ਦਵਾਂ। 9 ਨਵੰਬਰ ਨੂੰ ਜਦੋਂ ਲਾਂਘਾ ਖੋਲਦਾ ਉਦੋਂ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਸੀ ਸਾਡੇ ਚੂੜੀਆਂ ਨਹੀਂ ਪਾਈਆਂ ਹੋਈਆਂ। ਬਰਮਿੰਘਮ ਵਿੱਚ ਕੈਪਟਨ ਅਮਰਿੰਦਰ ਸਿੰਘ ਜਾਣਦੇ ਆ ਕਿ ਪਾਕਿਸਤਾਨ ਨਾਲ ਸਾਨੂੰ ਸ਼ਾਂਤੀ ਦਾ ਰਾਹ ਖੋਲ੍ਹਣਾ ਚਾਹੀਦਾ। ਇੱਥੇ ਸੁਣ ਲਓ ਸੰਧੂ ਸਾਹਿਬ ਸੁਣ ਲਓ, ਇੱਥੇ ਮੋਹਾਲੀ ਦੇ ਵਿੱਚ ਇਨਵੈਸਟਮੈਂਟ ਮੀਟ ਹੁੰਦੀ ਹੈ, ਉੱਥੇ ਕੈਪਟਨ ਅਮਰਿੰਦਰ ਸਿੰਘ ਬਿਆਨ ਦਿੰਦੇ ਆ ਕਿ ਸਾਨੂੰ ਵਪਾਰ ਕਰਨਾ ਚਾਹੀਦਾ ਪਾਕਿਸਤਾਨ ਨਾਲ। ਉਹ ਕਿਹੜੇ ਕੈਪਟਨ ਅਮਰਿੰਦਰ ਸਿੰਘ ਆ ਜਿਹੜੇ ਤਿੰਨ ਬਿਆਨ ਬੋਲਦੇ? ਤੁਸੀਂ ਕਹਿ ਰਹੇ ਹੋ ਸਟੈਂਡ ਨਹੀਂ ਬੋਲਦੇ? ਨਹੀਂ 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 ਤੁਸੀਂ ਮੇਰੇ ਖਿਆਲ ਫੇ ਮਿਕਸ ਕਰ ਰਹੇ ਹੋ, ਮੈਂ ਕਨਫਿਊਜ਼ ਹਾਂ ਨਾ, ਮਿਕਸ ਕਰ ਰਹੇ ਹੋ ਗੱਲਾਂ, ਕਨਫਿਊਜ਼ ਹਾਂ ਨਾ, ਮਿਕਸ ਕਰ ਰਹੇ ਹੋ, ਨਹੀਂ ਕਨਫਿਊਜ਼ ਤਾਂ ਨਹੀਂ, ਮੈਂ ਕਿ ਕਨਫਿਊਜ਼ ਹਾਂ? ਮੈਨੂੰ ਨਹੀਂ ਪਤਾ ਤੁਸੀਂ ਕੀ, ਅਕਾਲੀ ਦਲ ਨੂੰ ਕਨਫਿਊਜ਼ ਲੱਗਦਾ, ਯੂ ਆਰ ਮਿਕਸਿੰਗ ਦਾ ਥਿੰਗਸ। ਕੁਐਸਚਨ ਇਹ ਆ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਗੱਲ ਕਹਿੰਦੇ ਆ ਵੀ ਅਸੀਂ ਚੂੜੀਆਂ ਨਹੀਂ ਪਾਈਆਂ, ਉਹਨਾਂ ਦਾ ਮਤਲਬ ਇਹ ਆ ਵੀ ਜੇ ਪਾਕਿਸਤਾਨ ਦੀ ਆਪਾਂ ਪੁਰਾਣੀ ਗੱਲਬਾਤ ਸਾਰੀ ਵੇਖੀਏ ਤੇ
जल्दी जल्दी उन्होंने एतबार नहीं किया जा सकता ही जस्ट वॉन्टड टू बिवेयर उन्होंने गल कह वास्ते उन्हें गल कही भी वेखो असं तकड़े हाँ सानू इन्ने कमज़ोर ना समझो लेकिन जितों तक पंजाब का हक है जे पाकिस्तान के नाल कोई ठीक गलबात होंगी है व्यापार का राह खुलता है तो ये किसी को एतराज़ हो सकता चोड़ियाँ ना पाने वाला बयान दे के औरतों भी कमजोर कहने की कोशिश की गई है संधु साहब इस गल का भी ध्यान रखे लास्ट पॉइंट चाहिए साडा यह मनना हैगा संविधानिक ढंग दे नाल एक गैर संविधानिक बिल जिहड़ा पेश कीता और डेमोक्रेसी दे विच हर एक नूं अधिकार हैगा अपना विरोध दर्ज कराउण दा और असीं इस बिल दे विरोध दे विच हैगे आ जे पंजाब दे विच इदां दा कोई बिल यानी कि कैप्टन सरकार लैके आउंदी है इहदा विरोध दर्ज कराउण वास्ते असीं उस विरोध दे विच उहनां दे नाल खड़े होवांगे जो कोई मता पाउंदे तुसीं नाल खड़ो आ प्रसमजीत सिंह किहड़े नोट ते इस डिबेट नूं एंड कीता जावे कोई मेरी ते जिहड़ी दिली तमन्ना आ कि पंजाब हमेशा नंबर वन ते रहा और देश दुनिया नू एक अपनी अलग विलखण सोच राजनीति फलसफा ते वो सारा कुछ दसदा रहा इस दा किवें बचा होवे मैनू तो कोई रस्ता देखता नहीं इस नू बड़ी लगातार ढाल लगती है लग रही है और मेरा तो सारिया ही पंजाब दीआं पार्टियां भावें कांग्रेस आ भावें अकाली दल आ बीजेपी तो उम्मीद बड़ी घट लगती है बाकी छोटियां आम आदमी पार्टी ये कोशिश करन कि जिथे भी इहोजिहा घट गिणतियां जां पंजाब दे नाल कोई धक्के होण वाली गल आ रही है तो ये एक मुठ होण एक दूजे दीआं लत्तां ना खिंचण उत्थे राजनीति नू एक पासे रख के पंजाब नू किवें बचाउणा पंजाब दे उत्ते जिहड़े बदल मंडला रहे आ हर किस्म दे उहनू खतरियां चों उहनां उहनां संकटां चों किवें पार लाउणा उहदे बारे एक मुठ हो के अपनी आवाज़ रखण भावें वह असैंबली दे अंदर होवे ते भावें वह पार्लीमेंट दे अंदर चलो बहुत धन्यवाद प्रसमजीत सिंह तुहाडा एस एम संधू तुहाडा बहुत धन्यवाद कलेर साहब तुहाडा बहुत धन्यवाद नील गर्ग साहब तुहाडा बहुत धन्यवाद नागरिकता कानून केंद्र बनाम सूबे जी डिबेट असी रखी सी नागरिकता कानून के कलेष क्यों पिया है लोग जो सड़कों पर है विरोध कर रहे उन्होंने तर्क की है कि जो सियासतदान बयानबाजियां करते हैं उन्होंने तर्क की है कि उन्होंने तर्कों के विचाले ये कानून बन चुका है ये कानून पूरे देश में लागू होगा सरकार यह दावा करती है पर जो सूबे दावा करते हैं उनके कानूनी पक्ष ही है कि उन्होंने कानूनी पक्षों तो उन्होंने सियासी पक्षों सब कुछ समझना जरूरी है पर सब के विचाले एक नागरिक का पक्ष है जोड़ा उसमें भी समझना जरूरी है नागरिक को जड़िया बुनियादी सहूलत बुनियादी लोड़ा बुनियादी जरूरत जीडिया चाहिए है जो पूरी करनिया बनती हैं सरकारों का काम है उन्होंने अखों परोखे नहीं किया जा सकता गा इस कानून से डिबेट अगे भी होंगी रहेगी पर नागरिक के हक की है उस हक के लिए कि सियासत लड़ती है कि है उस सियासत से भी मैं सवाल पूछता रहूँगा बहुत धन्यवाद।